अपने घर की पतझड़ एदा दूर भजावा मैं, अपने घर की पतझड़ एदा दूर भजावा मैं, मन दे वेड़े नित नवे कुछ फुल सजावा मैं। रोज़ सवेरे उग पैंदे ने दस नवे सिर होर, रोज़ सवेरे उग पैंदे ने दस नवे सिर होर। अपने मन का रावण भावें शामी रोज़ जलावा मैं, तद धरती का कोना कोना पल विच लैंदा गा, पल विच लैंदा गा। मन अंबरां दी परकरमां दी पई ना पर मैनू था, शीशा मैनू मुजरम मुजरम अक्सर आखे मान। नेरे दी सत अंदर बह के मैं जज कहावां, नेरे दी सत अंदर बह के मैं जज कहावां। ये लाइना जी हरदम सिंह मान साहब दियां सीगियां, पंजाबी शायर ने। इन्हां लाइनां नाल मैं हाजर हां जगतार सिंह जग्गी, सब तो पहले जस पंजाबी देखने वाले ते पंजाबी मां बोली प्यार करने वाले प्यारे प्यारे पंजाबियों नूं मेरे वल्लों हमेशा ही तरह प्यार भरी सत श्री अकाल, नमस्कार, आदाब, सलाम, हैलो हाय ते नाल दी नाल बहुत बहुत निघा स्वागत अज दे इस लाइव शो दे विच। लाइव शो की गल करिए तां अज वी हाजर हाँ हमेशा ही तरह, तो कुछ पंजाब दीआं गल्लां बातां ते कुछ फिर जिहड़ी असीं विशा लै के वह गल करी दी है वह भी नाल उस तरह ही प्रोग्राम चलूगा, पर पहलां कुछ पंजाब दीआं गल्लां बातां करके ते फिर उस तो बाद विशे वाले पासे चलांगे। अंजान साहब नूं भी अज बेनती की सी, वह भी शायद अपने जरूर नाल जुड़नगे। गल कर लिए जी, पंजाब दे विच कोई ना कोई पड़थू पिया ही रहिंदा है। एक पड़थू ऐसा लफ्ज़ है, इउं लगता भी पड़थे तो बनया हुंदा, जिवें पड़था बनता एक पड़था, जिवें आपां देखदे तो कोई कहिंदे तू तो गल्लां दा पड़था बना के रखता, कोई चीज़ खराब होए तू तो पड़था बना के रखता। पड़थे मतलब भी जिहड़ा काफ़ी घुले हुंदा है। सो पड़थू ये पिया होया, एक तो आम आदमी पार्टी वाला काम जिहड़ा कलेश या कुछ कह लो ये नहीं सूत आ रहा, ये रोज़ ही वधदा जांदा। तो पहला 25-25 करोड़ की गल हुई सी। अच्छा ये गल वैसे समझ तो बाहर आ, समझ आ गई हो दस दौ। हरपाल सिंह चीमा कहिंदे भी साढ़े 7-8 विधायकों 25-25 करोड़ जिहड़ा ऑफर किया, 1375 करोड़ रुपया कढ के रख्या है इन्होंने। भी पता नहीं हुण किहड़े वेले मोदी साहब ने SMS किया या हरपाल चीमा साहब नूं या उदां दस्सिया भी भाई इन्ने पैसे रखे असीं तुहाडे MLA वास्ते। तो 1375 करोड़ दे विच तां 13 चौक 52 नहीं नहीं तो ज़्यादा हो जाए, 13 चौक 52 तो 75 तीन 55 MLA 25 करोड़ के हिसाब न आ जाने तो क्या उन्होंने 7-8 नहीं आ। तो यह नहीं समझ आती भी वह कि हिसाब किताब ला के, तो उत्तों मजीठिया साहब कहते हैं भी तू BJP का खजाना मंत्री आ, नोट BJP का गिनी जाना किन्ने 1375 हो गए तो किन्ने हो गए। तो दूजी गल ये है भी आप कल भी गल की सी भी उन्होंने 2, 4, 5, 10 खरीद के कोई फायदा नहीं होना, तो पर इं विच विच जिहड़ा रौला हैगा लगता, तो इं लगता भी कि 70-92 ही तैयार हो जाए, चलो ठीक है जी असं आने उधर, ये राजनीति का कोई पता नहीं की हो जाना। अच्छा उत्तों कहते धमकियां आ रही, धमकियां आ रही कि बई सानू तुसी इधर साढ़े वाल आओ, नहीं तो ये ऐ होजू जो होजू। तो दूजा फिर जो सारी घोख पड़ताल करते हैं इं लगता भी BJP हजे की लोड़ है, 5 महीनों से BJP के कड़े साथ सूते गए भी नहीं जी पंजाब से असी राज करना सॉरी पंजाब से राज करना। इं लगता भी ये कि आम आदमी पार्टी का ही कोई ना कोई आफ ये कोई जो पोलिटिकल एडवाइजर है इन दिन क्रिएटिव टीम ने उन्होंने कहा हो भाई आह चीज़ क्रिएट करो इनू तो इन्हों तुम्हें फायदा होगा। तो हुण उन्होंने प्रेस कॉन्फ्रेंस भी की है, उत्तों केस दर्ज हो गया, कहिंदे FIR भी दर्ज हो गई आ MLA दे कहण के, ये नवा ही पड़थू पिया होया। उधरों मान साहब ने जिहड़ा बयान दिता सी BMW आ रही है पंजाब दे विच अपनी फैक्टरी लाउणा सी, कल गल की सी वह ये गल सामने आई है भी उन्होंने BMW ने भी कहता भी भाई साडा हजे इहो जिहा कोई इरादा नहीं हैगा इंडिया की टीम ने। ये भी दो पहलू है, जिवें सिक्के दो पहलू होंदे आ, तो वो नाल दी नाल फिर हुण गल विरोधियों ने चक ली भी झूठ बोलते आ करते वह करते आ। वो जे चलो असी भगवंत मान का पक्ष रखना होवे तो यह हो सकता भी भाई गल की इन्हें रिक्वेस्ट की हो, मुख्यमंत्री ने रिक्वेस्ट की हो कि भाई तुसी साडे पंजाब प्लांट लाओ असी तुहानू आह सहूलत देवांगे, तो उन्होंने कहा हो भाई देख लांगे। तो उन्होंने गां जे उन्होंने बयान पढ़िया सुनिया होगा तो उन्होंने कहा भी वह लाउण लगे ने, तो जिवें ना गल गांह दी गांह
अफवाह कोई फैलनी होती, छोटी जी अफवाह होंगी, गांव के कुछ करते बंदा कोई पान खाता से पान खा के थुकया तो बंद ने थुकता देख लिया, लाल जहा थुक उन्होंने आया, उन्हें गांह जाके दूजे बंद कहा भाई ये तो मूँह चो खून आता फलाने बंद के, वो दूजे बंद ने गांह दसने वाले दसता भी उस तो भाई कैंसर आ, उस तो गले का कैंसर खून आता करते कराते, जो मुंडे के घर तक गल पहुंची तो वह कहते जी उसे डैथ हो गई, उन्होंने खून की उल्टी आई तो डैथ हो गई। फिर इदा गल कई बार कह सुन वे गांह दी कुछ ना कुछ पहुँच जाती है, पर असल गल तो जी एविडेंस जो सामने आने कोई तो ही पता लगेगा भाई चंगी गल आ जे ये लाने तो ये काफ़ी रौला रुपा पंजाब दे विच पड़थू पिया होया। खैर हुण कम तो सारयां नूं चाहिए जी, देखो सरकार नूं आपदे कम ने ते विरोधियों हुण कोई ना कोई कम चाहिए हुंदा है, ते ओह जिहड़े हैगे ने फिर इदां दा कोई ना कोई शगूफा छड़ छड़दे आ, ते नाल दी नाल काफ़ी रौला। मैनूं इह नहीं समझ आउंदी वी इह सारे बंदे पोलीटिकल बंदे कम को की करदे आ, जां इहनां नूं कम करन दी लोड़ ही नहीं, बंदा राजनीति च आ गया तो यही सब तो वड्डा बिजनेस है, तो या फिर कम तो कुछ ना कुछ तो चाहिए, जब किसी की फैक्टरी हो, किसी का कुछ हो, किसी का कुछ हो, पर यह लगता भी सारे दे सारे सिर्फ इसे काम ते ही आ एक दूजे खिलाफ़ बयानबाजी करने की गल करते रहे। तो आह एम एल ए आप कहते भी कह टुटिया वो फरारी की भी लगता कितना शरारी है सच फौजा सिंह शरारी, वो लगती आ बाहर की तैयारी, वह भी कम काफ़ी मकिया मगया होया। तो दूजी एक गल होर करके तो फिर दो तीन सवाल जोड़े ने जरूर असी लवांगे। एक डंगा डॉक्टर नूं अपने को बाला, हालांकि डॉक्टर हुंदा वो भी चंगा हुंदा, कोई बाले लग के राजी नहीं डंगा डॉक्टर। ये मैं कितने खबर पढ़ रहा सी भी 68 उन्होंने रखे ने नवे वैटनरी डॉक्टर जिहड़े हैगे ने, जिहदे विचों 11 हरियाणे दे ते 21 राजस्थान दे। फिर सवाल उठिया भी भाई पंजाब दे क्यों नहीं, फिर जदों घोख पड़ताल की कहिंदे जी पहली गल तां पंजाब दे विचों अपलाई ही बहुत घट होए, कोई डंगर डॉक्टर बन के राजी नहीं, तो जेडे फिर सिलेक्ट हुए ने वो कहिंदे भी अपनी काबिलियत के आधार से सिलेक्ट हुए ने, ये जेडे हैगे बंदे ने ये काबिलियत के आधार से सिलेक्ट हुए आ, इहदे च हरियाणा या राजस्थान या पंजाब वाली कोई गल नहीं हैगी, ये जनरल जेडे हुंदे ने ये शायद हैगे ने। सो ये चीज़ां चली जांदियां नाल नाल रौनक मेला खूब पंजाब दे विच। एक दो सवाल लैके तो उस तो बाद फिर ब्रेक का समा हो जाना, तो ब्रेक तो बाद अंजान साहब नाल गल करन दी कोशिश आप करांगे। जसप्रीत कालड़ा वेस्ट सैक्रामेंटो, एक दिन भी त्यौहार बहुत आ रहे हैं, बिल्कुल जी त्यौहार हुण शुरू हो जाने, सितंबर लग गया नेड़े समझो, तो अक्तूबर के त्यौहार ही त्यौहार, अक्तूबर तो बाद त्यौहार बहुत शुरू होने, दिवाली दशहरा क्रिसमस तो होर करवा चौथ जे बड़े आ रहे ने। कहते भी तुसी केड़ा त्यौहार सब तो वध मनाउंदे हो? देखो जी मैं सब तो वह त्यौहार जिहड़ा मोस्टली पंजाबी ज़्यादातर पंजाबी मनाउंदे ने उही मैं मनाउंना, वो त्यौहार हैगा घर आई नूं मनाउणा, वो त्यौहार ऐसा त्यौहार आ हफ्ते दो चार वारी जिहड़ा मनाउणा ही पैंदा, भावें दिल करदा होवे भावें ना करदा होवे, ये त्यौहार जिहड़ा हैगा मैनूं लगदा हर बंदे नूं मनाउणा पैंदा। बाकी त्यौहार जिहड़े ने अगर ये त्यौहार मन्निया होया तो फिर बाकी त्यौहार जिहड़े आपे मन जांदे ने, जे ये त्यौहार ही जिहड़ा रुस्सिया होया तुहाडा तां फिर बाकी त्यौहार भी नहीं किसे काम आउंदे हन। अगे जी जसपाल समरा क्रैटीगट तो, ये कहिंदे भी मैं सुनिया है कि सोहनी महीवाल नूं मिलण लई कच्चे घड़े दे उपर जांदी सी, ना कच्चे घड़े ते एक दिन गई है, पक्के ते जांदी सी, सॉरी पक्के घड़े ते जांदी सी। ते सोचण वाली गल ये है, कहिंदे भी जे अक्सर देखिया कि मुंडा कुड़ी नूं मिलण जांदा कितें आशक जे होवे ते अपनी मशूक नूं मिलण जांदा, गर्लफ्रेंड नूं मिलण जांदे, अजकल गर्लफ्रेंड कह दिंदे, पुराने समें आशक मशूक कहिंदे सी, वो मिलने जाता मुंडा तो सोहनी महीवाल क्यों नहीं मिलने जाता सी, सोहनी उन्हें क्यों मिलने जाती सी? गल बिल्कुल दुरुस्त है जी, जिहड़े लोग किसे बने ने कई बार ये चीज़ नहीं सोचते, लोग किसी इंट्रस्टिंग बनाने वास्ते यहोजियां गल्लां हो जांदियां। महीवाल दे एक तो कहिंदे मेरे ख्याल पट दा मास उन्हें सोहनी नूं खवाया सी, हो सकदा बेचारे नूं तर तुर ना हुंदा होवे, तैरना औखा लगता होवे, लत्त हुण मास निकलिया पट दा तां किहड़ा बंदा तर सकदा। हाँ ऊँ ऐ गल एक भी जाना हो बंदा जाने तो टायर पर बह के भी जाता, ट्यूब हो चलो ट्यूब जो तो नहीं भी सी तो किश्ती कुश्ती माड़ी मोटी बंदा रख लेंदा भी कानू उन्होंने बेचारे एड्डी दूर तंग किया इतने आना सी, पर यही लगता भी जब महीवाल को पानी तो फिर डर लगता हो सकता है भी ना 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 सोनी मैनू तो पानी तो बहुत डर लगता सची मैनू चक्कर आने लग पे पानी देख के तू ही आ जा कर। सो ये भी लोग किस्से ने जी बने हुए जोड़े है। अगला सवाल ले लें जी, मोनिका उपल मिसीसागा,
ਇਹ ਕਹਿੰਦੇ ਜੀ ਵੀ ਅਸਲੀਅਤ ਅਤੇ ਸੁਪਨੇ ਦੇ ਵਿੱਚ ਕੀ ਫਰਕ ਹੈ। ਅਕਸਰ ਅਸੀਂ ਸੁਪਨੇ ਦੇ ਵਿੱਚ ਕਈ ਚੀਜ਼ਾਂ ਦੇਖਦੇ ਹਾਂ ਜਿਹੜੀਆਂ ਸਾਡੇ ਕੋਲ ਅਸਲੀਅਤ ਵਿੱਚ ਨਹੀਂ ਹੁੰਦੀਆਂ। ਤੁਹਾਡੇ ਹਿਸਾਬ ਨਾਲ ਇਹਦੇ ਵਿੱਚ ਕੀ ਫਰਕ ਹੈ? ਬਹੁਤ ਬਹੁਤ ਫਰਕ ਹੈ ਜੀ, ਬਹੁਤ ਫਰਕ ਹੈ। ਆਮ ਤੌਰ 'ਤੇ ਸੁਪਨੇ ਇੱਕ ਤਾਂ ਜਿਹੜੇ ਆਉਂਦੇ ਆ ਸਾਨੂੰ ਉਹ ਹੁੰਦੇ ਆ, ਇੱਕ ਸੁਪਨੇ ਉਹ ਨੇ ਜੀ ਜਿਹੜੇ ਅਸੀਂ ਦੇਖਦੇ ਹਾਂ। ਦੇਖਣ ਵਾਲੇ ਸੁਪਨਿਆਂ ਦੀ ਗੱਲ ਕਰੀਏ ਤਾਂ ਕੁੜੀ ਦਾ ਸੁਪਨਾ ਇਹ ਹੁੰਦਾ ਕਿ ਮੇਰਾ ਬਹੁਤ ਸੋਹਣਾ ਜਿਹਾ ਘਰ ਵਾਲਾ ਹੋਵੇ, ਸਲਮਾਨ ਖਾਨ ਵਰਗਾ, ਮਰਸੀਡੀਜ਼ ਗੱਡੀ 'ਚ ਆਵੇ, ਪਿੱਛੇ ਦੋ ਨਿਆਣੇ ਪਿਛਲੀ ਸੀਟ 'ਤੇ ਬੈਠੇ ਹੋਣ ਅਤੇ ਅਸੀਂ ਲੌਂਗ ਡਰਾਈਵ 'ਤੇ ਜਾਂਦੇ ਹੋਈਏ। ਇਹ ਹੁੰਦਾ ਸੁਪਨਾ ਜਿਹੜੀਆਂ ਕੁੜੀਆਂ ਅਕਸਰ ਦੇਖਦੀਆਂ। ਪਰ ਅਸਲ ਕੀ ਹੁੰਦਾ? ਅਸਲ ਹੁੰਦਾ ਇਹ ਹੈ ਜਦੋਂ ਵਿਆਹ ਹੋ ਜਾਂਦਾ ਉਦੋਂ ਇਹ ਹੋ ਜਾਂਦਾ ਘਰ ਵਾਲਾ ਸ਼ਰਾਬੀ ਨਿਕਲਦਾ, ਕੋਲ ਟੁੱਟਾ ਜਿਹਾ ਮੋਟਰਸਾਈਕਲ ਹੁੰਦਾ, ਚਾਰ ਨਿਆਣੇ ਹੁੰਦੇ ਨੇ ਔਰ ਚਾਰ ਨਿਆਣੇ ਨੇ ਵਿੱਚੋਂ ਦੋ ਤਿੰਨ ਟੈਂਕੀ 'ਤੇ ਬੈਠੇ ਹੁੰਦੇ ਨੇ, ਇੱਕ ਅੱਧਾ ਵਿਚਾਲੇ ਫਸਾਇਆ ਹੁੰਦਾ। ਅਸਲ 'ਚ ਇੱਦਾਂ ਫਿਰ ਹੋ ਜਾਂਦਾ। ਜਾਂ ਫਿਰ ਇਹ ਗੱਲ ਕਰ ਲਈਏ ਕਿ ਸੁਪਨਿਆਂ ਦੇ ਵਿੱਚ ਹੁੰਦੀ ਹੈ ਵੀ ਬਹੁਤ ਵੱਡੀ ਕੋਠੀ ਦਾ ਸੁਪਨਾ ਹੁੰਦਾ ਹਰ ਬੰਦੇ ਦਾ, ਮੇਰੀ ਦੋ ਕਨਾਲ ਦੀ ਕੋਠੀ ਹੋਵੇ, ਬੜੀ ਸੋਹਣੀ ਸਜੀ ਸਜਾਈ ਹੋਵੇ, ਪੱਥਰ ਲੱਗਾ ਹੋਵੇ, ਟੂਟੀਆਂ ਸੋਨੇ ਦੀਆਂ ਲੱਗੀਆਂ ਹੋਣ। ਇਹ ਸੁਪਨਾ ਅਕਸਰ ਬੰਦਾ ਦੇਖਦਾ ਇੱਦਾਂ ਦਾ, ਸੋਚਦਾ ਇੱਦਾਂ ਦਾ। ਪਰ ਹੁੰਦਾ ਕੀ ਹੈ, ਇੱਕ ਛੋਟਾ ਜਿਹਾ ਕਿਰਾਏ ਦਾ ਮਕਾਨ ਹੁੰਦਾ, ਉਹਦੀਆਂ ਵੀ ਕੰਧਾਂ ਕੁੰਧਾਂ ਟੁੱਟੀਆਂ ਹੁੰਦੀਆਂ, ਟੂਟੀਆਂ ਦੇ ਉੱਪਰ ਇੱਟ ਰੱਖੀ ਹੁੰਦੀ ਹੈ, ਲੀਕ ਕਰਦੀ ਹੁੰਦੀ ਟੂਟੀ। ਅਕਸਰ ਪਿੰਡਾਂ 'ਚ ਦੇਖਿਆ ਹੁਣ ਇੱਟ ਆਪਾਂ ਰੱਖ ਦਿੰਦੇ ਸੀਗੇ। ਫਿਰ ਹਰ ਜਨਾਨੀ ਦਾ ਸੁਪਨਾ ਜਿਹੜਾ ਇਹ ਹੁੰਦਾ ਕਿ ਮੈਨੂੰ ਕੋਈ ਪੁੱਛੇ ਵੀ ਕਿੱਥੋਂ ਆਈ ਹਾਂ ਅਤੇ ਮੈਂ ਉਹਨੂੰ ਦੱਸਾਂ ਮੈਂ ਤਾਂ ਭਾਈ ਅਮਰੀਕਾ ਤੋਂ ਆਈ ਹਾਂ, ਉਸ ਤੋਂ ਪਹਿਲਾਂ 2 ਮਹੀਨੇ ਛੋਟੀ ਕੁੜੀ ਕੋਲ ਕੈਨੇਡਾ ਸੀ ਅਤੇ ਉਸ ਤੋਂ ਪਹਿਲਾਂ ਫਿਰ ਆਸਟ੍ਰੇਲੀਆ ਵੱਡੇ ਮੁੰਡੇ ਕੋਲ ਗਈ ਸੀ, ਉੱਥੋਂ ਤਾਂ ਮੈਂ ਹੁਣ ਅਮਰੀਕਾ ਤੋਂ ਆਈ ਹਾਂ। ਹਰ ਪੰਜਾਬ 'ਚ ਰਹਿਣ ਵਾਲੀ ਔਰਤ ਦਾ ਇਹ ਸੁਪਨਾ ਹੋ ਸਕਦਾ। ਪਰ ਅਸਲੀਅਤ ਇਹ ਹੁੰਦੀ ਆ, ਕੋਈ ਪੁੱਛਦੀ ਆ ਜਨਾਨੀ ਪਿੰਡ ਦੇ ਵਿੱਚ ਅਕਸਰ ਵੀ ਭੈਣੇ ਕਿੱਥੋਂ ਆਈ ਆ, ਭੈਣੇ ਕਹਿੰਦੀ ਆਉਣਾ ਕਿੱਥੋਂ ਆ, ਬਸ ਆ ਬਿਜਲੀ ਦਾ ਬਿੱਲ ਜ਼ਿਆਦਾ ਆ ਗਿਆ ਸੀਗਾ, ਕਿਸ਼ਤਾਂ ਕਰਾ ਕੇ ਆਈ ਹਾਂ। ਸੋ ਇਹ ਸੁਪਨਿਆਂ ਅਤੇ ਅਸਲੀਅਤ ਦੇ ਵਿੱਚ ਬਹੁਤ ਜ਼ਮੀਨ ਅਸਮਾਨ ਦਾ ਫਰਕ ਹੈਗਾ। ਅਤੇ ਇੱਕ ਜਸਵਿੰਦਰ ਕੌਰ ਇੱਕ ਸਵਾਲ ਲੈ ਲੈਂਦੇ ਹੋਰ, ਵੈਸੇ ਬ੍ਰੇਕ ਦਾ ਸਮਾਂ ਹੋਇਆ ਹੋਇਆ। ਜਸਵਿੰਦਰ ਕੌਰ ਕੈਂਥ ਵਰਜੀਨੀਆ ਤੋਂ ਅਕਸਰ ਸਾਨੂੰ ਪੁੱਛਦੇ ਰਹਿੰਦੇ ਨੇ, ਫੋਨ 'ਤੇ ਵੀ ਗੱਲ ਕਰਦੇ ਨੇ। ਇਹ ਕਹਿੰਦੇ ਵੀ ਜਦੋਂ ਕਿਸੇ ਨੇ ਤਾਰੀਫ ਕਰਨੀ ਹੋਵੇ ਤਾਂ ਸ਼ਬਦ ਮੁੱਕ ਜਾਂਦੇ ਆ, ਜਦੋਂ ਕਿਸੇ ਦੀ ਨਿੰਦਾ ਕਰਨੀ ਹੋਵੇ ਤਾਂ ਉਦੋਂ ਗੂੰਗੇ ਵੀ ਬੋਲਣ ਲੱਗ ਜਾਂਦੇ ਆ, ਇਹਦਾ ਕੀ ਕਾਰਨ ਹੈ? ਇਹ ਬਿਲਕੁਲ ਇਹ ਜੀ ਸਾਡੀ ਫਿਤਰਤ ਹੈ ਕਿ ਨਿੰਦਾ ਜਦੋਂ ਹੋਵੇ ਤਾਂ ਉਦੋਂ ਗੱਲਾਂ ਮੁੱਕਦੀਆਂ ਨਹੀਂ। ਸਹੀ ਤਰੀਕਾ ਇਹੀ ਆ, ਇਹ ਅਜਮਾਇਆ ਹੋਇਆ ਵੀ ਜਦੋਂ ਟਾਈਮ ਪਾਸ ਕਰਨਾ ਹੋਵੇ ਜਾਂ ਨੀਂਦ ਨੂੰਦ ਆਉਂਦੀ ਹੋਵੇ ਤਾਂ ਕਿਸੇ ਦੀ ਉਸ ਬੰਦੇ ਦੀ ਤੁਸੀਂ ਨਿੰਦਿਆ ਸ਼ੁਰੂ ਕਰ ਦਿਓ ਜਿਹੜਾ ਤੁਹਾਡੇ ਨਾਲ ਦੇ ਨੂੰ ਚੰਗਾ ਨਹੀਂ ਲੱਗਦਾ, ਤਾਂ ਦੇਖੋ ਵੀ ਟਾਈਮ ਪਾਸ ਹੁੰਦਾ ਕਿਵੇਂ ਹੁੰਦਾ। ਸੱਚੀ ਗੱਲ ਹੈ, ਅਸੀਂ ਯੂਬਾ ਸਿਟੀ ਤੋਂ ਨਿਊਯਾਰਕ ਬਾਈ ਰੋਡ ਜਾ ਰਹੇ ਸੀਗੇ, ਯੂਬਾ ਸਿਟੀ ਨਗਰ ਕੇਂਦਰ ਤੋਂ ਨਿਊਯਾਰਕ ਵਿੱਚ ਰਹਿੰਦੇ ਸੀਗੇ, ਜਾ ਰਹੇ ਸੀ 3 ਜਣੇ ਅਸੀਂ ਗੱਡੀ ਦੇ ਵਿੱਚ ਅਤੇ ਡਰਾਈਵਰ ਸਾਡਾ ਇੱਕੋ ਹੀ, ਮੇਰੇ ਕੋਲ ਵੀ ਉਦੋਂ ਨਹੀਂ ਸੀ ਲਾਇਸੈਂਸ ਅਤੇ ਦੂਜਾ ਇੰਡੀਆ ਤੋਂ ਆਇਆ ਹੋਇਆ ਸੀ ਇੱਕ ਬੰਦਾ। ਹੁਣ ਜਿਹੜਾ ਇੱਕ ਡਰਾਈਵਰ ਸੀ ਉਹਨੂੰ ਨੀਂਦ ਆਵੇ, ਫਿਰ ਆਹ ਤਰੀਕਾ ਫਾਰਮੂਲਾ ਸਾਡੇ ਕੰਮ ਆਇਆ ਬੜਾ ਵੱਡਾ, ਬਹੁਤ ਵੱਡੇ ਪੱਧਰ 'ਤੇ। ਜਦੋਂ ਜਿਹੜਾ ਬੰਦਾ ਉਹਨੂੰ ਚੰਗਾ ਨਹੀਂ ਸੀ ਲੱਗਦਾ ਤਾਂ ਉਹਦੀ ਗੱਲ ਸ਼ੁਰੂ ਕਰ ਲਈ ਤਾਂ ਮੈਂ ਕਹਿੰਦਾ ਗੱਡੀ ਦੀ ਸਪੀਡ ਹੋਰ ਵੱਧ ਗਈ। ਸਪੀਡ ਹੋਰ ਕੀ ਵੱਧ ਗਈ, ਇੱਕ ਜਗ੍ਹਾ ਦਾ ਚਲਾਣ ਹੁੰਦਾ ਬੱਚਾ ਓਵਰ ਸਪੀਡ ਦਾ। ਅਤੇ ਸੋ ਇਹ ਚੀਜ਼ ਆ ਵੀ ਭਾਈ ਗੱਲ ਵਾਕੇ ਤੁਹਾਡੀ ਸਹੀ ਆ, ਤਾਰੀਫ ਦੇ ਸ਼ਬਦ ਸਾਡੇ ਕੋਲ ਹੈ ਨਹੀਂ ਅਤੇ ਨਿੰਦਿਆ ਨਾਲ ਅਸੀਂ ਭਰੇ ਪਏ ਹਾਂ ਨਿੰਦਿਆ ਕਰਨ ਵਾਸਤੇ। ਪਰ ਇਹ ਇੱਕ ਚੀਜ਼ ਮੇਰੇ ਖਿਆਲ ਇਨਸਾਨ ਦੀ ਫੀ ਫਿਤਰਤ ਹੈਗੀ ਆ ਇਸ ਤਰ੍ਹਾਂ ਦੀ ਕਿ ਇਸ ਤਰ੍ਹਾਂ ਦਾ ਮਾਹੌਲ ਉਹ ਕ੍ਰੀਏਟ ਕਰਦਾ ਜਾਂ ਸਾਡੇ ਅੰਦਰ ਖੂਨ ਹੀ ਇਸ ਤਰ੍ਹਾਂ ਦਾ ਹੈਗਾ। ਬ੍ਰੇਕ ਤੋਂ ਬਾਅਦ ਜਿਵੇਂ ਮੈਂ ਪਹਿਲਾਂ ਗੱਲ ਕੀਤੀ ਸੀ ਕਿ ਅਣਜਾਣ ਸਾਹਿਬ ਨੂੰ ਬੇਨਤੀ ਕੀਤੀ ਥੋੜ੍ਹੀ ਦੇਰ ਵਾਸਤੇ ਅਤੇ ਉਹਨਾਂ ਨਾਲ ਗੱਲ ਕਰਦੇ ਹਾਂ, ਤਾਂ ਉਸ ਤੋਂ ਬਾਅਦ ਅਸੀਂ ਅਗਰ ਗੱਲ ਕਰੀਏ ਤਾਂ ਕਾਲਾਂ ਦਾ ਸਿਲਸਿਲਾ ਸ਼ੁਰੂ ਕਰਾਂਗੇ, ਨਾਲ ਨਾਲ ਕੋਈ ਨਾ ਕੋਈ ਵਿਸ਼ਾ ਜਿਹੜਾ ਨਾਲ ਨਾਲ ਵਿੱਚੋਂ ਰੱਖਾਂਗੇ। ਸੋ ਕਾਲਾਂ ਹਜੇ ਆਈਆਂ ਸੀ 2-3, ਮੈਂ ਬੇਨਤੀ ਕਰਦਾ ਵੀ ਇਸ ਸੈਗਮੈਂਟ ਤੋਂ ਬਾਅਦ ਫਿਰ ਕਾਲਾਂ ਜਿਹੜੀਆਂ ਉਹ ਅਸੀਂ ਕਰ ਸਕਦੇ ਹਾਂ। ਪਹਿਲਾਂ ਅਣਜਾਣ ਸਾਹਿਬ ਦੇ ਨਾਲ ਗੱਲ ਕਰਦੇ ਹਾਂ ਜੀ। ਅਣਜਾਣ ਸਾਹਿਬ ਪੈਰੀ ਪੈਂਦਾ ਜੀ, ਬਹੁਤ ਬਹੁਤ ਸਵਾਗਤ। ਧੰਨਵਾਦ ਜੀ ਆਪ ਦੇ ਦਰਸ਼ਕਾਂ ਦਾ ਪਿਆਰੇ। ਹਾਂਜੀ ਠੀਕ ਠਾਕ ਜੀ, ਸਿਹਤ ਕਿਰਪਾ ਤੁਹਾਡੇ ਦਰਸ਼ਨ ਹੋ ਗਏ ਜੀ। ਸੰਗਤਾਂ ਦੇ ਕਰਾ ਦਿੰਦੇ, ਤੁਹਾਡਾ ਧੰਨਵਾਦ ਹੈ ਜੀ। ਬਿਲਕੁਲ ਜੀ ਬਿਲਕੁਲ ਜੀ, ਹਾਂਜੀ ਵਧੀਆ। ਹਾਂਜੀ ਡੰਡੋਤ ਬੰਦਨਾ ਅਨਕਵਾਰ ਸਰਬ ਕਲਾ ਸਮਰੱਥ, ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਡੰਡੋਤ ਬੰਦਨਾ ਜਬਾਨ ਆਵਾਜ਼ ਚਲਾਉਣ ਵਾਲੇ ਨੂੰ,
ਡੰਡੋਤ ਬੰਨਣਾ ਅੰਦਰ ਸਮਝਾਉਣ ਵਾਲੇ ਨੂੰ, ਡੰਡੋਤ ਬੰਨਣਾ ਬਣਾਉਣ ਤੇ ਕਲਾਉਣ ਵਾਲੇ ਨੂੰ, ਡੰਡੋਤ ਬੰਨਣਾ ਕਲਾਉਣ ਤੇ ਮੰਗਾਉਣ ਵਾਲੇ ਨੂੰ, ਡੰਡੋਤ ਬੰਨਣਾ ਦਿਨ ਰਾਤ ਬਣਾਉਣ ਵਾਲੇ ਨੂੰ, ਡੰਡੋਤ ਬੰਨਣਾ ਸਵਾਉਣ ਤੇ ਜਗਾਉਣ ਵਾਲੇ ਨੂੰ, ਡੰਡੋਤ ਬੰਨਣਾ ਸਵਾਉਣ ਤੇ ਜਗਾਉਣ ਵਾਲੇ ਨੂੰ। ਇਹਨਾਂ ਸ਼ਬਦਾਂ ਨਾਲ ਆਪ ਤੇ ਦਰਸ਼ਕਾਂ ਦੇ ਪਿਆਰ ਨੂੰ ਗੁਰੂ ਕੀ ਫਤਿਹ ਅਰਜ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਲੀ ਬੇਨਤੀ ਜੱਗੀ ਜੀ, ਦਾਵਾ ਨਹੀਂ ਬੇਨਤੀ ਆ। ਪਿਛਲੇ ਹਫ਼ਤੇ ਤੁਹਾਡੇ ਨਾਲ ਬੇਨਤੀ ਸੀਗੀ ਵੀ ਗੁਰੂ ਪੰਚਮ ਪਾਤਸ਼ਾਹ ਨੇ ਹਰਿਮੰਦਰ ਸਾਹਿਬ 'ਚ ਜਿਹੜੀ ਭੀੜ ਆਪ ਤਿਆਰ ਕੀਤੀ ਸੀ ਅਤੇ ਆਪ ਹੀ ਉਹਦਾ ਪ੍ਰਕਾਸ਼ ਹਰਿਮੰਦਰ ਸਾਹਿਬ ਹੋਇਆ। ਹਾਂਜੀ, 1604 ਦੇ ਵਿੱਚ ਜਿਵੇਂ ਜੀ 1604। ਉਸ ਤੋਂ ਬਾਅਦ ਗੁਰੂ ਪੰਚਮ ਪਾਤਸ਼ਾਹ ਦੇ ਸਮਾਂ ਸੰਪੂਰਨ ਭੁਗਤ ਜਾਣ 'ਤੇ ਜੀ ਅਗਲੇ ਸਮੇਂ 'ਚ ਤਿੰਨਾਂ ਗੁਰੂਆਂ ਨੇ ਫਿਰ ਬਾਣੀ ਦਾ ਰਚਨ ਨਹੀਂ ਕੀਤਾ। ਅੱਛਾ ਜੀ, ਛੇਵੇਂ ਸੱਤਵੇਂ ਅਤੇ ਅੱਠਵੇਂ ਗੁਰੂ ਜੀ। ਹਾਂਜੀ, ਅੱਠਵੇਂ ਤੱਕ ਇਹਨਾਂ ਬਾਣੀ ਦਾ ਰਚਨ ਨਹੀਂ ਕੀਤਾ ਜੀ। ਇਹ ਗ੍ਰੰਥ ਸਾਹਿਬ ਫਿਰ ਧੀਰ ਮੱਲੀਆਂ ਦੇ ਹੱਥ ਆ ਗਿਆ ਅਤੇ ਉਹਨਾਂ ਦੇ ਗੁਰਦੁਆਰਿਆਂ 'ਤੇ ਸਾਰਿਆਂ 'ਤੇ ਪ੍ਰਭਾਵ ਵੱਧ ਗਿਆ। ਬਾਕੀ ਸੰਗਤ ਦਾ ਪ੍ਰਭਾਵ ਕੋ ਘਟਿਆ ਅਤੇ ਉਹਨਾਂ ਦਾ ਵਧਿਆ ਧੀਰ ਮੱਲੀਆਂ ਦਾ ਜੀ। ਸਮਾਂ ਆਉਣ 'ਤੇ ਜਦੋਂ ਦਸ਼ਮੇਸ਼ ਪਾਤਸ਼ਾਹ ਆਪਦੇ ਪ੍ਰਕਾਸ਼ ਸਭਾਏ ਮਨ ਹੋਏ ਅਤੇ ਗੁਰੂ ਗ੍ਰੰਥ ਸਾਹਿਬ ਦਾ ਗੁਰਬਾਣੀ ਕਰਕੇ ਆਪਦੇ ਉਹਨਾਂ ਮੁਖਾਤਬ ਹੁੰਦਿਆਂ ਆਪਦੇ ਸੰਗਤਾਂ ਨਾਲ ਮੰਗ ਕੀਤੀ ਧੀਰ ਮੱਲੀਆਂ ਤੋਂ ਵੀ ਗ੍ਰੰਥ 'ਤੇ, ਪਰ ਧੀਰ ਮੱਲੀਆਂ ਕੋਰੀ ਨਾ ਕਰਤੀ, ਕੋਰੀ ਨਾ ਹੀ ਨਹੀਂ ਕਰੀ ਕੀਤੀ। ਅੱਛਾ ਜੀ। ਕਹਿੰਦੇ ਜੇ ਗੁਰੂ ਆ ਤੇ ਆਪ ਬਣਾ ਆਪ ਦਾ ਗ੍ਰੰਥ ਹੈ ਤਾਂ ਚੱਲੇ ਬਈ, ਅਸੀਂ ਕਿਉਂ ਦਈਏ। ਅੱਛਾ ਜੀ। ਫਿਰ ਦਸ਼ਮੇਸ਼ ਪਿਤਾ ਨੇ ਦਮਦਮੇ ਸਾਹਿਬ ਜਿਹੜੀ ਅੱਜ ਭੀੜ ਚੱਲਦੀ ਹੈ ਇਹਦਾ ਆਪ ਰਚਨ ਕੀਤਾ ਜੀ। ਆਪ ਇਹਨਾਂ ਰਚਨ ਕੀਤਾ ਤੇ ਭਾਈ ਮਨੀ ਸਿੰਘ ਜੀ ਲਿਖਾਰੀ ਸੀ। ਅੱਛਾ ਜੀ। ਇਹ ਬਾਣੀ 9 ਮਹੀਨੇ ਤੇ 9 ਦਿਨਾਂ 'ਚ ਸੰਪੂਰਨ ਹੋਈ ਜੀ। ਤੇ ਇਹ ਸੰਪੂਰਨ ਬਾਣੀ ਦਾ ਭਾਗ ਜਿਹੜਾ ਉਹ ਕੱਤੀਆਂ ਰਾਗ ਇਹਦੇ ਵਿੱਚ ਅੱਗੇ ਜਿਹੜੇ ਉਹਦੇ ਵਿੱਚ 30 ਰਾਗ ਸੀਗੇ ਤੇ ਇਹਦੇ ਵਿੱਚ 31 ਰਾਗ ਗੁਰੂ ਗੋਬਿੰਦ ਸਿੰਘ ਨੇ ਦਰਜ ਕੀਤਾ। ਅੱਛਾ ਜੀ। ਉਹ ਇਹ ਜਿਹੜਾ 31 ਰਾਗ ਆ ਇਹ ਉਸ ਬੀੜ 'ਚ ਹੈ ਨਹੀਂ, ਇਹਦੇ ਵਿੱਚ ਅੱਜ ਕੱਲ੍ਹ ਆ ਰਹੀ ਹੈ ਜੀ। ਇਸ ਰਾਗ ਦਾ ਨਾਂ ਹੈਗਾ ਜੀ ਜੈ ਜੈਵੰਤੀ। ਜੈ ਜੈਵੰਤੀ ਰਾਗ, ਠੀਕ ਹੈ ਜੀ। ਅਤੇ ਸ਼ਹਿਨਸ਼ਾਹ ਦੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ 1352 ਅਤੇ 53 ਅੰਗ 'ਤੇ ਸਵਾਏ ਮਾਨ ਹੈ ਜੀ ਜੀ। ਅਤੇ ਜੇ ਅਸੀਂ ਭੁੱਲ ਦੇਣਾ ਹੋਵੇ ਵਾਧ ਘਾਟ ਦੀ ਸੋਧ ਕਰ ਸਕਦੇ ਹਾਂ, ਕਿਉਂਕਿ ਗੁਰਬਾਣੀ ਨਾਲ ਨਿਮਸ਼ਕਾਰ ਕਰਕੇ ਜੋ ਕਿਹਾ ਹੀ ਜਾ ਸਕਦਾ, ਖਿਮਾ ਹੀ ਮੰਗੀ ਜਾ ਸਕਦੀ ਹੈ, ਦਾਵਾ ਨਹੀਂ ਹੋ ਸਕਦਾ। ਪਹਿਲਾ ਭਾਗ ਇਹਦਾ ਚੱਲਦਾ ਜੀ ਰਾਗ ਜੈ ਜੈਵੰਤੀ ਮਹੱਲਾ 9 ਜੀ। ਰਾਮ ਸਿਮਰ ਰਾਮ ਸਿਮਰ ਇਹ ਤੇਰੇ ਕਾਜ ਹੈ ਜੀ। ਤਗੀਰ ਆ ਬੰਦੇ ਜੀ, ਰਾਮ ਸਿਮਰ ਰਾਮ ਸਿਮਰ ਇਹ ਤੇਰੇ ਕਾਜ ਹੈ, ਮਾਇਆ ਕੋ ਸੰਗ ਤਿਆਗ ਪ੍ਰਭ ਜੋ ਕੀ ਸ਼ਰਨ ਲਾਗ, ਜਗਤ ਸੁਖ ਮਾਨ ਮਿਥਿਆ ਝੂਠੋ ਸਭ ਸਾਜ ਹੈ ਜੀ।
ਉੱਥੇ ਅੱਗੇ ਰਾਹ ਆ ਜਾਂਦੀ ਜੀ ਵੀ ਸੁਪਨੇ ਜਿਉਂ ਧਨ ਪਛਾਣ ਕਾਹੇ ਪਰ ਕਰਤ ਮਾਨ ਜੀ ਬਾਹਰੋਂ ਕੀ ਭੀਤ ਜੈਸੇ ਬਸਦਾ ਕੋ ਰਾਜ ਹੈ ਨਾਨਕ ਜਨ ਕਹਿਤ ਬਾਤ ਬਿਨਸ ਜੈ ਹੈ ਤੇਰੋ ਗਾਤ ਚਿੰਨ ਚਿੰਨ ਕਰ ਗਇਓ ਕਾਲ ਤੈਸੇ ਜਾਤ ਆਜ ਹੈ ਚਿੰਨ ਛਿੰਨ ਕਰ ਗਇਓ ਕਾਲ ਤੈਸੇ ਜਾਤ ਆਜ ਹੈ ਜੀ ਇਹਦਾ ਲਾਸਟ ਵਾਲਾ ਭਾਗ ਹੈਗਾ ਜੱਗੀ ਸਾਹਿਬ ਜੀ ਜੈਜਾਵੰਤੀ ਮਹੱਲਾ ਨੌਵਾਂ ਬੀਤ ਜੈ ਹੈ ਇੰਨੀ ਤਕੀਰ ਫੇ ਉਹ ਬੰਦਿਆ ਬੀਤ ਜੈ ਹੈ ਜਨਮ ਅਕਾਜ ਦੇ ਨਿਸ ਦਿਨ ਸੁਣ ਕੇ ਪੁਰਾਣ ਭਜਤ ਨਹਿ ਹੈ ਰੇ ਅਜਾਨ ਕਾਲ ਤੋਂ ਪਹੁੰਚੇ ਅਜਾਨ ਕਹਾਂ ਗਏ ਹੈ ਭਾਜਰੇ ਜਿੱਥੇ ਅੱਗੇ ਫੇਰ ਉਹਨਾਂ ਨੇ ਰਾਹੋ ਉਚਾਰਨ ਠਹਿਰ ਕੀਤੇ ਫੇਰ ਅਸਥਰ ਜੋ ਮਾਨਿਓ ਦੇਹ ਸੋ ਤੋ ਤੇਰੋ ਹੋਏ ਹੈ ਖੇਹ ਕਿਉਂ ਨਾ ਹਰ ਕੋ ਨਾਮ ਲੇਹ ਮੂਰਖ ਨਿਲਾਜ ਰੇ ਰਾਮ ਭਗਤ ਹੋਏ ਆਨ ਰਾਮ ਭਗਤ ਹੋਏ ਆਨ ਛਾੜ ਦੇ ਤੈ ਮਾਨ ਛਾੜ ਦੇ ਤੈ ਮਨ ਕੋ ਮਾਨ ਨਾਨਕ ਜਨ ਇਹ ਬਖਾਨ ਜਗ ਮੇ ਬਰਾਜ ਹੈ ਰਾਮ ਭਗਤ ਹੀ ਇਹ ਮਾਨ ਛੱਡ ਦੇ ਤੇ ਮਨ ਕੋ ਮਾਨ ਨਾਨਕ ਜਨ ਇਹ ਬਖਾਨ ਜਗ ਮੇ ਬਰਾਜ ਹੈ ਨਿਮਸ਼ਕਾਰਿਆ ਗੁਰੂ ਨਾਨਕ ਸਾਹਿਬ ਦੀ ਤੇ ਗੁਰੂ ਤੇਗ ਬਹਾਦਰ ਸਾਹਿਬ ਦੇ ਇਹ ਜੈਜਾਵੰਤੀ ਰਾਗ ਨੂੰ ਕੋਟਾਂ ਕੋਟਾਂ ਨਮਸਕਾਰ ਤੇ ਇਹਨੂੰ ਫਿਰ ਜਦੋਂ ਇਹ ਸੰਪੂਰਨ ਹੋਇਆ ਇਹ ਬਾਣੀ ਕਰਕੇ ਤੇ ਇਹ ਸੰਪੂਰਨ ਹੋਇਆ ਤੇ ਇਹਦਾ ਹੁਕਮਨਾਮਾ ਆਇਆ ਫਿਰ ਰਾਗ ਟੋਡੀ ਮਹੱਲਾ ਪੰਜਵਾਂ ਸਤਿਗੁਰ ਆਇਓ ਸਰਨ ਤੁਹਾਰੀ ਮਿਲੇ ਸੂਖ ਨਾਮ ਹਰ ਸੋਭਾ ਚਿੰਤਾ ਲਾਹੇ ਹਮਾਰੀ ਸਤਿਗੁਰ ਆਇਓ ਸ਼ਰਨ ਤੁਹਾਰੀ ਮਿਲੇ ਸੂਖ ਨਾਮ ਹਰ ਸੋਭਾ ਚਿੰਤਾ ਲਾਹੇ ਹਮਾਰੀ ਅਵਰ ਨਾ ਸੂਝੇ ਦੂਜੀ ਠਾਹਰ ਹਾਰ ਪਰਿਓ ਤਉ ਦੁਆਰੀ ਲੇਖੇ ਛੋੜ ਲੇਖੇ ਸੁੱਟੇ ਹਰ ਨਿਰਗੁਣ ਲੇਹਵਾਰੀ ਸਦ ਬਖਸ਼ਿੰਦ ਸਦਾ ਮਿਹਰਬਾਨਾ ਸਭਨਾ ਲਿਓ ਆਧਾਰੀ ਨਾਨਕ ਦਾਸ ਸੰਤ ਪਾਛੇ ਪਰਿਓ ਰਾਖ ਲਿਓ ਬਾਰੀ ਸਦ ਬਖਸ਼ਿੰਦ ਸਦਾ ਮਿਹਰਬਾਨਾ ਸਦ ਬਖਸ਼ਿੰਦ ਸਦਾ ਮਿਹਰਬਾਨਾ ਸਭਨਾ ਲਿਓ ਆਧਾਰੀ ਨਾਨਕ ਦਾਸ ਸੰਤ ਪਾਛੇ ਪਰਿਓ ਰਾਖ ਲੇ ਹੋਏ ਬਾਰੀ ਰਾਖ ਲੇ ਹੋਏ ਬਾਰੀ ਇੱਥੇ ਹੁਕਮਨਾਮੇ ਤੇ ਸਮਾਪਤੀ ਖਿਮਾ ਚਾਹੁੰਦੇ ਹਾਂ ਜੀ ਭੁੱਲਾਂ ਚੋਲਾਂ ਖਿਮਾ ਗੁਰੂ ਕੀ ਫਤਿਹ ਅਰਜ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਮਿਹਰਬਾਨੀ ਅਨਜਾਨ ਸਾਹਿਬ ਬਹੁਤ ਮਿਹਰਬਾਨੀ ਬਹੁਤ ਵਧੀਆ ਜਾਣਕਾਰੀ ਜਿਹੜੀ ਹੈ ਇਹ ਦਿੱਤੀ ਹੈ ਜੀ ਸਾਡੇ ਦੇ ਬਹੁਤ ਹੀ ਇੱਕ ਤਾਂ ਵਧੀਆ ਹੁੰਦੀ ਹੈ ਇੱਕ ਬਹੁਤ ਜ਼ਿਆਦਾ ਅਸੀਂ ਕਹਿ ਸਕਦੇ ਹਾਂ ਕਿ ਇਹ ਜ਼ਰੂਰਤ ਹੈ ਸਾਡੀ ਇੱਕ ਸਾਡੇ ਬੱਚਿਆਂ ਨੂੰ ਇਸ ਤਰ੍ਹਾਂ ਦਾ ਇਤਿਹਾਸ ਪਤਾ ਹੋਣਾ ਚਾਹੀਦਾ ਇੱਥੇ ਸਨਹੋਜ਼ੇ ਗੁਰੂ ਘਰ ਦੇ ਵਿੱਚ ਅਸੀਂ ਪਿੱਛੇ ਜੇ ਟੀਵੀ 'ਤੇ ਵੀ ਦਿਖਾਇਆ ਸੀ ਲਾਈਵ ਵੀ ਦਿਖਾਇਆ ਸੀ ਪ੍ਰੋਗਰਾਮ ਇੱਥੇ ਵੀ 31 ਰਾਗਾਂ ਦੇ ਆਧਾਰ 'ਤੇ ਜਿਹੜਾ ਕੀਰਤਨ ਹੋਇਆ ਸੀਗਾ ਅਤੇ ਬਹੁਤ ਵਧੀਆ ਬਹੁਤ ਆਨੰਦ ਆਉਂਦਾ ਔਰ ਉੱਥੇ ਇੱਕ ਇਹ ਕਮਾਲ ਦੀ ਚੀਜ਼ ਸੀਗੀ ਜਦੋਂ ਬੰਦਾ ਸੁਣਦਾ ਰਾਗਾਂ ਦੇ ਵਿੱਚ ਕੀਰਤਨ 31 ਰਾਗਾਂ ਦਾ ਚੱਲ ਰਿਹਾ ਸੀਗਾ ਅਤੇ ਸਾਡਾ ਇੱਕ ਕੈਮਰਾਮੈਨ ਜਦੋਂ ਉਹਨੇ ਕੈਮਰਾ ਲਾ ਲਿਆ ਅਤੇ ਉਹ ਆਪਣੇ ਹਿਸਾਬ ਨਾਲ ਉਹਨੇ ਕੈਮਰਾ ਲਾ ਲਿਆ ਜਿੱਥੋਂ ਉਹਨੂੰ ਸੂਤ ਲੱਗਦਾ ਸੀ ਅਤੇ ਪਿੱਛੇ ਲੇਡੀਜ਼ ਜਿਹੜੀਆਂ ਬੈਠੀਆਂ ਸੀ ਤਾਂ ਉਹ ਕਹਿਣ ਆਈਆਂ ਜੀ ਕਹਿੰਦੇ ਅਸੀਂ 3 ਦਿਨ ਹੋ ਗਏ ਆ ਰੋਜ਼ ਆਉਂਦੇ ਅਸੀਂ ਇਸ ਕੀਰਤਨ ਨੂੰ ਸੁਣਨ ਵਾਸਤੇ ਅਤੇ ਨਾਲ ਬੱਚਿਆਂ ਨੂੰ ਸੁਣਾਉਂਦੇ ਹਾਂ ਵੀ ਨਾਲ ਸਾਨੂੰ ਹੁਣ ਦਿਸਦਾ ਨਹੀਂ
ਤੁਸੀਂ ਕੈਮਰਾ ਆਪਣਾ ਕਿਤੇ ਹੋਰ ਲਾ ਲਓ। ਸੋ ਜਿਹੜੇ ਲੋਕ ਇਹਨਾਂ ਚੀਜ਼ਾਂ ਨਾਲ ਜੁੜੇ ਹੋਏ ਨੇ, ਧਰਮ ਦੇ ਨਾਲ, ਸਿੱਖ ਧਰਮ ਨਾਲ ਖਾਸ ਤੌਰ 'ਤੇ ਜੁੜੇ ਹੋਏ ਨੇ, ਉਹ ਫਿਰ ਇਹੋ ਜਿਹੀਆਂ ਚੀਜ਼ਾਂ ਜਦੋਂ ਹੁੰਦੀਆਂ ਜਿਵੇਂ ਅਣਜਾਣ ਸਾਹਿਬ ਅੱਜ ਦੱਸ ਕੇ ਗਏ ਨੇ, ਜਾਂ ਅਸੀਂ 31 ਰਾਗਾਂ ਦੇ ਕੀਰਤਨ ਦੀ ਗੱਲ ਕਰ ਲਈਏ, ਤਾਂ ਫਿਰ ਉਹ ਲੋਕ ਦਿਲੋਂ ਨਾਲ ਜੁੜਦੇ ਨੇ, ਸ਼ਰਧਾ ਨਾਲ ਜੁੜਦੇ ਨੇ, ਬੜੇ ਪਿਆਰ ਦੇ ਨਾਲ ਫਿਰ ਇਹੋ ਜਿਹੇ ਇਹ ਜਿਹੜੀਆਂ ਗੱਲਾਂ ਨੇ ਉਹਨਾਂ ਦਾ ਆਨੰਦ ਮਾਣਦੇ ਨੇ। ਸੋ ਅਣਜਾਣ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਕਿ ਸਾਡੇ ਨਾਲ ਉਹ ਜੁੜਦੇ ਨੇ। ਪਰਮਾਤਮਾ ਲੰਮੀਆਂ ਉਮਰਾਂ ਬਖਸ਼ੇ। ਬਹੁਤ ਵਧੀਆ ਲਿਖਦੇ ਨੇ, ਕਰਮ ਉਹਨਾਂ ਦੀ ਬਹੁਤ ਵਧੀਆ ਲਿਖਦੀ ਹੈ। ਜੇ ਉਹਨਾਂ ਦਾ ਲਿਖਿਆ ਹੋਇਆ ਕੋਈ ਕਵਿਤਾ ਜਾਂ ਆਪਾਂ ਸੁਣਦੇ ਹਾਂ, ਚਾਹੇ ਉਹ ਧਾਰਮਿਕ ਹੋਵੇ, ਚਾਹੇ ਸੋਸ਼ਲ ਸਮਾਜਿਕ ਹੋਵੇ ਸਾਡੀ ਕੋਈ, ਚਾਹੇ ਕੋਈ ਵਿਅੰਗ ਹੋਵੇ, ਚਾਹੇ ਲੀਡਰਾਂ ਦੀ ਗੱਲ ਹੋਵੇ, ਬਹੁਤ ਵਧੀਆ ਉਹਨਾਂ ਦੀ ਕਲਮ ਪਰਮਾਤਮਾ ਨੇ ਬਖਸ਼ੀ ਹੋਈ ਆ। ਸੋ ਪ੍ਰੋਗਰਾਮ ਨੂੰ ਅੱਗੇ ਤੋਰਾਂਗੇ ਜੀ ਬ੍ਰੇਕ ਤੋਂ ਬਾਅਦ। ਤੁਸੀਂ ਵੀ ਸਾਡੇ ਨਾਲ ਜੁੜ ਸਕਦੇ ਹੋ ਕਾਲ ਕਰਕੇ। ਵਿਸ਼ਾ ਜਿਹੜਾ ਆਪਾਂ ਬ੍ਰੇਕ ਤੋਂ ਬਾਅਦ ਦੇਖਦੇ ਹਾਂ, ਕੋਈ ਪੰਜਾਬ ਦਾ ਹੀ ਰੱਖਦੇ ਹਾਂ। ਵੈਸੇ ਸੋਸ਼ਲ ਵਿਸ਼ਾ ਅੱਜ ਕੱਲ੍ਹ ਰੱਖੀਦਾ, ਪਰ ਹਜੇ ਪੰਜਾਬ ਦਾ ਜਿੰਨੇ ਦੇਰ ਭੜਥੂ ਪਿਆ ਹੋਇਆ ਉਨੀ ਦੇਰ ਪੰਜਾਬ ਦੇ ਭੜਥੂ ਦੀ ਹੀ ਗੱਲ ਕਰਨੀ ਬਣਦੀ ਹੈ, ਕਿਉਂਕਿ ਆਮ ਤੌਰ 'ਤੇ ਪਹਿਲਾਂ ਮੁੱਦਾ ਦੇ ਵਿੱਚ ਪੰਜਾਬ ਦੀ ਗੱਲ ਜਾਂ ਕਾਲਾਂ ਲੋਕ ਕਰ ਲੈਂਦੇ ਸੀ, ਮੁੱਦਾ ਅੱਜ ਕੱਲ੍ਹ ਕਾਲਾਂ ਨਹੀਂ ਲਈਆਂ ਜਾ ਰਹੀਆਂ। ਇਸ ਕਰਕੇ ਮੈਂ ਕੋਸ਼ਿਸ਼ ਕਰੂੰਗਾ ਕਿ ਪੰਜਾਬ ਦੀ ਗੱਲ ਕਰਕੇ ਆਪਣੀਆਂ ਕਾਲਾਂ ਤੁਹਾਡੀਆਂ ਲਈਏ। ਦੇਖਦੇ ਰਹੋ ਜਸ ਪੰਜਾਬੀ, ਮਿਲਦੇ ਹਾਂ ਬ੍ਰੇਕ ਤੋਂ। ਹਾਜ਼ਰ ਹਾਂ ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ। ਅਤੇ ਗੱਲ ਆ ਗਈ, ਜਦੋਂ ਵਿਸ਼ੇ ਦੀ ਗੱਲ ਆ ਗਈ ਤਾਂ ਫਿਰ ਮੈਂ ਸੋਚਿਆ ਵਿਸ਼ਾ ਰੱਖੀਏ ਕਿੱਦਾਂ ਦਾ। ਰੌਲਾ ਤਾਂ ਵਾਹਵਾ ਪਏ ਆ, ਰੌਲੇ ਇੱਕ ਤਾਂ ਇਹੀ ਹੈ, ਯੂ ਟਰਨ ਇਹ ਵੀ ਬੜਾ ਚੱਲਿਆ ਹੋਇਆ। ਇੱਕ ਸਰਕਾਰ ਕੋਈ ਅਨਾਊਂਸਮੈਂਟ ਕਰਦੀ ਆ ਅਤੇ ਉਹਨੂੰ ਚੈਲੇਂਜ ਨਾਲ ਦੀ ਨਾਲ ਆ ਜਾਂਦਾ, ਨਾਲ ਨਾਲ ਚੈਲੇਂਜ ਪਾ ਕੇ ਤਾਂ ਕੋਈ ਨਾ ਕੋਈ ਕੋਰਟ 'ਚ ਕੇਸ ਕਰ ਦਿੰਦਾ, ਅਤੇ ਕੋਰਟ 'ਚ ਕੇਸ ਹੁੰਦਾ ਅਤੇ ਹਾਈ ਕੋਰਟ ਉੱਤੇ ਰੋਕ ਲਾ ਦਿੰਦੀ ਹੈ। ਦੋ ਤਿੰਨ ਚੀਜ਼ਾਂ ਤਾਂ ਜਿਹੜੀਆਂ ਹੋਈਆਂ, ਇੱਕ ਤਾਂ ਆਟਾ ਦਾਲ ਸਕੀਮ ਜਿਹੜੀ ਸੀਗੀ ਘਰੋ ਘਰ ਪਹੁੰਚਾਉਣ ਵਾਲੀ, ਉਹ ਵੀ ਕਿਸੇ ਨੇ ਚੈਲੇਂਜ ਕੀਤਾ, ਉਹਦੇ 'ਤੇ ਫਿਲਹਾਲ ਰੋਕ ਲੱਗ ਗਈ ਹੈ। ਫਿਰ ਆ ਮਾਈਨਿੰਗ, ਜਿਹੜਾ ਇਹਨਾਂ ਨੇ ਮਾਈਨਿੰਗ ਪੋਲਿਸੀ ਬਣਾਈ ਸੀ ਉੱਤੇ ਵੀ ਰੋਕ ਲੱਗ ਗਈ ਆ ਹਾਈ ਕੋਰਟ ਵੱਲੋਂ, ਅਤੇ ਸ਼ਰਾਬ ਪੋਲਿਸੀ ਬਣਾਈ ਸੀ ਉਹਦਾ ਵੀ ਅਜੇ ਪੰਗਾ ਹੀ ਆ। ਇੱਕ ਤਾਂ ਇਹ ਬੜਾ ਰੌਲਾ ਚੱਲਦਾ, ਅਗਨੀਵੀਰ ਦਾ ਜਿਹੜਾ ਬੜਾ ਰੌਲਾ ਚੱਲਦਾ। ਪਹਿਲਾਂ ਪੰਜਾਬ ਦੇ ਹਰਪਾਲ ਚੀਮਾ ਅਤੇ ਹੋਰ ਇੱਕ ਦੋ ਨੇ ਕਿਹਾ ਸੀਗਾ ਵੀ ਨਹੀਂ, ਅਸੀਂ ਇਹਦੇ ਹੱਕ 'ਚ ਨਹੀਂ ਹੈਗੇ, ਅਤੇ ਸ਼ਾਇਦ ਭਗਵੰਤ ਮਾਨ ਨੇ ਵੀ ਕਿਹਾ ਸੀਗਾ ਵੀ ਅਗਨੀਵੀਰ ਪੰਜਾਬ ਦੇ ਵਿੱਚੋਂ ਅਸੀਂ ਸਾਥ ਨਹੀਂ ਦੇਣਾ। ਅਤੇ ਉਦੋਂ ਬਾਅਦ ਹੁਣ ਬਿਆਨ ਆਇਆ ਕਿ ਅਗਨੀਵੀਰ ਦਾ ਨਾ, ਪਹਿਲਾਂ ਫੌਜ ਨੇ ਕਿਹਾ, ਆਰਮੀ ਨੇ ਕਿ ਪੰਜਾਬ ਤੋਂ ਸਾਨੂੰ ਸਹਿਯੋਗ ਨਹੀਂ ਮਿਲ ਰਿਹਾ। ਫਿਰ ਹੁਣ ਬਿਆਨ ਆਇਆ ਕਿ ਅਗਨੀਵੀਰ ਵਾਸਤੇ ਪੰਜਾਬ ਸਰਕਾਰ ਪੂਰਾ ਸਹਿਯੋਗ ਕਰੇਗੀ ਭਗਵੰਤ ਮਾਨ ਸਾਹਿਬ ਦਾ, ਅਤੇ ਨਾਲ ਦੀ ਨਾਲ ਫੌਜ ਦਾ ਫੇਰ ਬਿਆਨ ਆ ਗਿਆ ਜੀ ਨਹੀਂ ਸਾਨੂੰ ਪੰਜਾਬ ਤੋਂ ਸਹਿਯੋਗ ਮਿਲ ਰਿਹਾ। ਇਹ ਅਗਨੀਵੀਰ ਦਾ ਵੀ ਕੀ ਰੌਲਾ ਕੀ ਨਹੀਂ ਹੈਗਾ ਇਹ ਆਉਣ ਵਾਲਾ ਸਮਾਂ ਦੱਸੂਗਾ। ਪਰ ਆਪਾਂ ਭੜਥੂ ਦੀ ਗੱਲ ਕਰਦੇ ਹਾਂ, ਦੋ ਭੜਥੂਆਂ ਦੀ ਗੱਲ ਕਰਦੇ ਹਾਂ। ਵੈਸੇ ਤਾਂ ਕਹਿੰਦੇ ਭੜਥੂ ਤੋਂ ਬਿਨਾਂ ਗੱਲ ਬਣਦੀ ਨਹੀਂ। ਇੱਕ ਭੜਥੂ ਜਿਹੜਾ ਰਾਹੁਲ ਗਾਂਧੀ ਵਾਲਾ ਹੈਗਾ ਕਿ ਉਹ 150 ਮੀਲ ਉਹਨਾਂ ਨੇ ਪੂਰਾ ਕਰ ਲਿਆ ਹਫ਼ਤੇ ਦੇ ਵਿੱਚ, ਅਤੇ 5 ਮਹੀਨਿਆਂ ਵਾਸਤੇ ਉਹ ਤੁਰੇ ਹੋਏ ਨੇ ਘਰੋਂ ਰੋਟੀ ਪਾਣੀ ਨਾਲ ਬੰਨ ਕੇ, ਅਤੇ ਉਹ 5 ਮਹੀਨੇ ਤੁਰਨੇ। ਇਹਦਾ ਕੋਈ ਅਸਰ ਇਸ ਪੈਦਲ ਯਾਤਰਾ ਦਾ 3540 ਕਿਲੋਮੀਟਰ ਜਿਹੜੇ ਉਹਨੇ ਕਰਨੇ ਨੇ, ਕੀ ਕੋਈ ਅਸਰ ਹੈ? ਹੋ ਸਕਦਾ ਕਾਂਗਰਸ ਦੇ ਵਿੱਚ ਸਾਹ ਦੁਬਾਰਾ ਆ ਸਕਦੇ ਨੇ, ਜਾਂ ਫਿਰ ਇੱਦਾਂ ਹੀ ਸਿਹਤ ਜਿਹੜੀ ਹੈ ਪਹਿਲਾਂ ਹੀ ਉਹਨਾਂ ਦੇ ਵਹਿਦ ਭਾਅ ਠੀਕ ਹੀ ਹੈ, ਜੁਗਾ ਜੁਗਾ ਕਰਦੇ ਲੱਗਦੇ ਆ ਵੀ ਬਾਕੀ ਜਿਹੜੇ ਨਾਲ ਤੁਰੇ ਜਾਂਦੇ ਹੋਣਗੇ ਉਹਨਾਂ ਦੀ ਸਿਹਤ ਸੁਧ ਘੱਟ ਜੂਗੀ। ਅਤੇ ਦੂਜੀ ਅਸੀਂ ਗੱਲ ਕਰਦੇ BJP ਦੀਆਂ ਧਮਕੀਆਂ, ਅਤੇ 25 ਕਰੋੜ ਦੇ ਵਿੱਚ ਇਹ ਖਰੀਦਣ ਦੀ ਗੱਲ ਕਰ ਰਹੇ ਨੇ ਜਿਹੜੇ ਆਮ ਆਦਮੀ ਪਾਰਟੀ। ਤਿੰਨੇ ਪਾਰਟੀਆਂ ਆ ਗਈਆਂ, ਕਾਂਗਰਸ ਵੀ ਆ ਗਈ, BJP ਵੀ ਆ ਗਈ, ਅਤੇ ਨਾਲ ਦੀ ਨਾਲ ਸਾਡੇ ਕੋਲ ਪਾਰਟੀ ਜਿਹੜੀ ਇਹ ਵੀ ਆ ਗਈ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਕਾਲਾ ਲੈਂਦੀ ਹੈ। ਸਤਿ ਸ਼੍ਰੀ ਅਕਾਲ ਜੀ, ਆਉਂਦੇ ਰਹੋ ਜੀ। ਜੀ ਸਤਿ ਸ਼੍ਰੀ ਅਕਾਲ ਸਰ, ਆਉਂਦੇ ਰਹੋ ਜੀ। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ। TV ਦੀ ਆਵਾਜ਼ ਸਰ ਘੱਟ ਕਰਿਓ, TV ਦੀ ਆਵਾਜ਼ ਘੱਟ ਕਰਿਓ ਜੀ। ਕੌਣ ਬੋਲਦੇ? ਮੈਂ ਜੀ ਸਤਿੰਦਰ ਬੋਲਦਾ। ਹਾਂਜੀ ਸਤਿੰਦਰ ਜੀ, ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਜੀ। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ? ਕਹਿੰਦਾ ਠੀਕ ਹੈ ਜੀ, ਵਧੀਆ ਜੀ, ਵਧੀਆ। ਪੰਜਾਬ ਦੇ ਵਿੱਚ ਜਿਹੜੇ ਭੜਥੂ ਪੈ ਰਹੇ ਨੇ ਉਹਨਾਂ ਦੀ ਗੱਲ ਕਰ ਰਹੇ ਜੀ। ਇੱਕ ਜਿਹੜੇ ਇਹ ਕਰ ਰਹੇ ਨੇ ਰਾਹੁਲ ਗਾਂਧੀ ਪੈਦਲ ਯਾਤਰਾ, ਇਹਦਾ ਕੋਈ ਅਸਰ ਪਊਗਾ ਜੀ ਚੰਗਾ ਕਾਂਗਰਸ ਨੂੰ, ਸਾਥ ਸਾਥ ਆਊਗਾ ਇਹਦੇ 'ਚ ਕਿ ਨਹੀਂ? ਦੇਖੋ ਜੀ, ਇਹ ਤਾਂ ਹੁਣ ਦਿਲ ਹੀ ਦੱਸੂਗਾ ਹੁਣ, ਅਤੇ ਇਹ ਸਾਰੇ ਪੈਦਲ ਯਾਤਰਾ ਤਾਂ ਸਾਰੇ ਹੀ ਕਰਦੇ ਆ। ਇੱਕ ਵਾਰੀ ਸੰਜੇ ਦੱਤ ਨੇ ਵੀ ਕੀਤੀ, ਤੁਹਾਨੂੰ ਪਤਾ ਹੋਣਾ, ਬਹੁਤ ਚਿਰ ਹੋ ਗਿਆ। ਉਹ ਵੀ ਜਦੋਂ ਖਰੇ ਉੱਥੋਂ ਅੰਮ੍ਰਿਤਸਰ ਤੋਂ ਕਿੱਥੋਂ ਬੰਬੇ ਚੱਲਿਆ ਸੀ, ਅੰਮ੍ਰਿਤਸਰ ਆਈ ਸੀ ਉਦੋਂ, ਹੈ ਨਾ? ਹਾਂਜੀ, ਅਤੇ ਇਹਦਾ ਦੇਖੋ ਇਹ ਸਮਾਂ ਹੀ ਦੱਸੂਗਾ। ਅਤੇ ਦੂਜਾ ਪੰਜਾਬ ਦਾ ਜਿਹੜਾ ਇਹਦਾ ਕੀ ਸਮਝਦੇ ਜੀ, ਇਹਦੇ ਪਿੱਛੇ ਵੈਸੇ ਹੀ ਇਹਨਾਂ ਦਾ ਹੀ ਕੋਈ ਨਾ ਕੋਈ ਪੋਲੀਟੀਕਲ ਸਟੰਟ ਹੈਗਾ ਆਮ ਆਦਮੀ ਪਾਰਟੀ ਦਾ, ਜਾਂ ਵਾਕਈ ਧਮਕੇ ਧੁਮਕਿਆਂ ਵਾਲੀ ਗੱਲ, ਜਾਂ 25 ਕਰੋੜ ਦੇ ਆਫਰ ਹੋ ਸਕਦੀ ਆ, ਕੋਈ ਫਾਇਦਾ ਹੈ BJP ਨੂੰ ਇਸ ਟਾਈਮ? ਦੇਖੋ ਜੀ, ਮੈਂ ਇਹਦਾ ਨਹੀਂ ਮੈਂ ਗੱਲ ਕਰਨੀ, ਮੈਂ ਇੱਕ ਗੱਲ ਹੋਰ ਕਰੂੰਗਾ। ਜੀ ਜ਼ਰੂਰ। ਮੈਂ ਕੱਲ ਫੋਨ ਕੀਤਾ ਸੀ, ਸੋਰੀ ਨਹੀਂ, ਪਰਸੋਂ ਫੋਨ ਕੀਤਾ ਸੀ ਆਪਣੇ ਪਿੰਡ। ਅੱਛਾ ਜੀ। ਤੇ ਜਿਹੜੇ ਉਹ ਸਾਡੀ ਜ਼ਮੀਨ ਬਾਰੇ ਆ, ਜਿਹੜੀ ਜਿਹਨਾਂ ਨੂੰ ਠੇਕੇ ਦਿੱਤੀ ਆ, ਤਕਰੀਬਨ ਉਹ 3 ਚੌਕਰਾਂ ਦੀ ਜ਼ਮੀਨ ਪਾਉਂਦੇ ਆ। ਅੱਛਾ ਜੀ।
ਤੇ ਤਕਰੀਬਨ ਉਹ ਦੱਸਦੇ ਆ ਤੇ ਇੱਕ ਦਿਨ ਕਹਿੰਦੇ ਵੀ ਰਾਤ ਨੂੰ ਉੱਥੋਂ ਟਰਾਂਸਫਾਰਮ ਲਾ ਲਿਆ ਉਹਨਾਂ ਨੇ ਰੋਡਾਂ ਤੋਂ ਜਿਹੜੀ ਹੁਸ਼ਿਆਰਪੁਰ ਜਲੰਧਰ ਹੁਸ਼ਿਆਰਪੁਰ ਨੂੰ ਰੋਡ ਜਾਂਦੀ ਹੈ ਨਾ। ਅੱਛਾ ਜੀ। ਉੱਥੋਂ ਕਹਿੰਦੇ ਵੀ ਚਾਰ ਪੰਜ ਉਹ ਟਰਾਂਸਫਾਰਮ ਨਾਲ ਸਾਲਿਆਂ ਨੇ ਲਾ ਲਿਆ। ਕਿਹਨਾਂ ਨੇ ਲਾ ਲਿਆ? ਚੋਰਾਂ ਨੇ। ਚੋਰਾਂ ਨੇ? ਅੱਛਾ, ਤੁਹਾਡਾ ਭਲਾ ਹੋ ਜੇ। ਹਾਂਜੀ। ਅੱਛਾ। ਹਾਂ ਤਾਂ ਚੋਰਾਂ ਨੇ ਲਾ ਕੇ ਤਾਂ ਉਹ ਕਹਿੰਦੇ ਟਰਾਂਸਫਾਰਮ ਦਾ ਜਿਹੜਾ ਤੇਲ ਤੂਲ ਉਹ ਬਹੁਤ ਮਹਿੰਗਾ ਵਿਕਦਾ ਨਾ, ਤੇ ਉਹ ਕਹਿੰਦੇ ਵੀ ਜਿੱਦਾਂ 100 ਰੁਪਇਆ ਤਾਂ ਲੀਟਰ ਹੀ ਆ, ਤੇ ਉਹ ਪੇਚ ਪੂਚ ਲੈਂਦੇ ਸਾਡੇ, ਪਤਾ ਨੀ ਜੇ 50 ਰੁਪਿਆ ਨੂੰ ਵੀ ਪੈ ਗਿਆ ਤਾਂ ਤੁਹਾਨੂੰ ਪਤਾ ਹੀ ਆ ਜਿਹੜੇ ਅਮਲੀ ਠਮਲੀ ਆ। ਹਾਂਜੀ। ਤੇ ਅੱਛਾ ਉਹ ਦੱਸਦੇ ਸੀ ਕਹਿੰਦੇ ਵੀ ਇੱਕ ਵਾਰੀ ਏਦਾਂ ਹੀ ਕਹਿੰਦੇ ਕਾਂਗਰਸ ਦੀ ਸਰਕਾਰ ਵੇਲੇ ਵੀ ਹੋਇਆ ਸੀ, ਉਦੋਂ ਵੀ ਚੋਰੀ ਕੀਤਾ ਸੀ। ਅੱਛਾ ਜੀ। ਤੇ ਤਾਂ ਜਿਹੜੇ ਉਹ ਫਿਰ ਜ਼ਿਮੀਂਦਾਰ ਸੀ ਕਹਿੰਦੇ ਰਲ ਕੇ ਫਿਰ ਜਿੱਦਾਂ ਉਹਨਾਂ ਨੇ ਸਾਰਿਆਂ ਨੇ ਪੈਸੇ ਪਾਏ ਤਾਂ ਕਹਿੰਦੇ 20,000 ਰੁਪਇਆ ਉਦੋਂ ਲੱਗਾ ਸੀ। ਅੱਛਾ ਜੀ। ਤਾਂ ਕਹਿੰਦਾ ਤਾਂ ਉਹਨਾਂ ਟਰਾਂਸਫਰ ਆ, ਕਹਿੰਦੇ ਹੁਣ ਜਦੋਂ ਚੋਰੀ ਹੋਇਆ ਤਾਂ ਕਹਿੰਦੇ ਅਸੀਂ ਦੂਸਰੇ ਦਿਨ ਜਾ ਕੇ ਉਹਨਾਂ ਨੂੰ ਦੱਸਿਆ ਵੀ ਸਾਡਾ ਟਰਾਂਸਫਰ ਲਾ ਲਿਆ ਪੁਲਿਸ ਨੂੰ। ਹਾਂਜੀ, ਪੁਲਿਸ ਨੂੰ ਵੀ ਤਾਂ ਬਿਜਲੀ ਦਫ਼ਤਰ ਵੀ। ਤਾਂ ਕਹਿੰਦੇ ਤੀਜੇ ਦਿਨ ਉਹਨਾਂ ਨੇ ਟਰਾਂਸਫਾਰਮ ਬਿਨਾਂ ਕੋਈ ਪੈਸਾ ਲਿਆ ਬਿਨਾਂ ਕੋਈ ਲੈ ਕੇ ਕਹਿੰਦੇ ਚਾਲੂ ਕਰ ਦਿੱਤਾ। ਚੰਗੀ ਗੱਲ ਆ ਜੀ। ਹਾਂਜੀ, ਉਹ ਚੰਗੀ ਇਸ ਕਰਕੇ ਗੱਲ ਆ ਕਿ ਭਗਵੰਤ ਮਾਨ ਦੀ ਸਰਕਾਰ ਦਾ ਡੰਡਾ ਆ। ਹਾਂ ਬਿਲ, ਬਹੁਤ ਵਧੀਆ। ਬਹੁਤ ਨੇ ਇੱਦਾਂ ਦੀਆਂ ਬਹੁਤ ਸਾਰੀਆਂ ਗੱਲਾਂ ਸੁਣਨ ਨੂੰ ਮਿਲਦੀਆਂ ਤੇ ਬਾਕੀ ਵਿਰੋਧੀਆਂ ਨੂੰ। ਹਾਂਜੀ ਹਾਂਜੀ। ਫਿਰ ਜਿੱਦਾਂ ਕਹਿੰਦੇ ਵੀ ਹੁਣ ਔੜ ਲੱਗੀ ਹੋਈ ਆ ਹੁਣ ਪੰਜਾਬ ਦੇ ਵਿੱਚ, ਸੋਕਾ ਭੁੱਕਾ ਪਿਆ, ਪਰ ਕਹਿੰਦੇ ਬੱਤੀ ਪੂਰੀ ਦੇ ਰਹੇ ਆ। ਅੱਛਾ ਅੱਛਾ, ਚਲੋ ਵਧੀਆ ਜੀ, ਵਧੀਆ, ਬਹੁਤ ਮਿਹਰਬਾਨੀ ਜੀ ਜਾਣਕਾਰੀ ਸਾਂਝੀ ਕਰ ਲਈ। ਹਾਂਜੀ ਹਾਂਜੀ, ਇੱਕ ਗੱਲ ਹੋਰ ਸੀ, ਇੱਕ ਗੱਲ ਉਹਨੇ ਹੋਰ ਦੱਸੀ ਸੀ, ਆ ਜਿਹੜੀ ਆਟਾ ਦਾਲ ਵਾਲੇ ਸੀ ਸਕੀਮ ਦੀ ਗੱਲ ਕਰਦੇ ਆ। ਹਾਂਜੀ। ਉਹ ਕਹਿੰਦੇ ਸੀਗੇ ਵੀ ਉਹਨਾਂ ਨੇ ਸਾਰਿਆਂ ਦੇ ਹੁਣ ਕਹਿੰਦੇ ਘਰਾਂ ਦੇ ਮੂਹਰੇ ਬੋਰਡ ਲਾਉਣੇ ਸੀਗੇ। ਅੱਛਾ ਜੀ। ਜਿਹਨਾਂ ਨੂੰ ਆਟਾ ਦਾਲ ਸਕੀਮ ਮਿਲਦੀ ਆ ਉਹਨਾਂ ਦੇ, ਠੀਕ ਆ, ਉਹਨਾਂ ਦੀ ਬਿੱਲ ਮਾਰਨੀ ਜਾ ਕੇ ਜਿਹੜੇ ਕਿ ਚਾਹੀ। ਹਾਂਜੀ ਹਾਂਜੀ, ਉਹ ਏਦਾਂ ਸੀਗੇ ਉਹਦੇ ਵਿੱਚ ਫਿਰ ਜਿਹੜੇ ਸ਼ਾਹੂਕਾਰ ਸੀ ਉਹ ਵੀ ਲੈਂਦੇ ਆ। ਉਹ ਫਿਰ ਹੁਣ ਜਦੋਂ ਕਿ ਸ਼ਾਹੂਕਾਰ ਦੇ ਮੋਰੇ ਆਟਾ ਦਾਲ ਸਕੀਮ ਜਾਣਗੇ ਤਾਂ ਉਹਨੂੰ ਫਿਰ ਸ਼ਰਮ ਆਉਂਦੀ ਆ, ਪਹਿਲਾਂ ਤਾਂ ਬੋਰਡ ਲੱਗੇ ਤੋਂ ਹੀ। ਹਾਂਜੀ, ਬੋਰਡ ਲੱਗੇ ਤੋਂ ਹੀ, ਹਾਂ ਵੀ ਇਹ ਸ਼ਾਹੂਕਾਰ। ਤੇ ਜਿਹੜੀ ਹਾਰ ਜਿਹੜਾ ਤੁਸੀਂ ਕਹਿੰਦੇ ਸਟੇ ਲਈ ਆ ਨਾ, ਇਹ ਮੇਰਾ ਖਿਆਲ ਉੱਥੇ ਉਸੇ ਕਰਕੇ ਲਈ ਆ, ਉਸੇ ਕਰਕੇ ਲਈ। ਚਲੋ ਮਿਹਰਬਾਨੀ ਜੀ, ਬਹੁਤ ਮਿਹਰਬਾਨੀ ਤੁਹਾਡੀ ਕਾਲ ਕਰਨ ਲਈ, ਬਹੁਤ ਧੰਨਵਾਦ ਜੀ। ਸਰਦਾਰ ਸੁਰਿੰਦਰ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਰਦਾਰ ਗਿਰਦਾਰ ਸਿੰਘ ਜਲਦੀ ਵੀ, ਕੀ ਹਾਲ ਚਾਲ ਹੈ? ਕਿਰਪਾ ਜੀ ਕਿਰਪਾ, ਵਧੀਆ, ਤੁਸੀਂ ਸੁਣਾਓ? ਹਾਂਜੀ, ਫਿਰ ਖਰੀਦੋ ਫਰੋਖਤ ਕਰੀ ਜਾਂਦੇ ਆ। ਇਹ 25-25 ਕਰੋੜ ਕਾਹਦਾ, 1375 ਕਰੋੜ ਪਾ ਨਹੀਂ ਕਿੱਥੇ ਪਿਆ ਦੇਖ ਲਿਆ ਚੀਮਾ ਸਾਹਿਬ ਨੇ ਜੀ? ਫਿਰ ਮੈਂ ਕਹਿੰਦਾ ਯਾਰ ਸੁਪਨੇ 'ਚ ਨਾ ਕਹਿਣ ਲਿਆ ਹੋਵੇ ਕਿਤੇ। ਆਹੋ, ਪਤਾ ਨਹੀਂ ਕਿੱਥੇ ਨੋਟ ਗਿਣੇ। ਇਹ ਸਮਝ ਨਹੀਂ ਆਈ, ਕੁਛ ਲੋਕ ਤਾਂ ਇਹ ਕਹਿ ਰਹੇ ਨੇ ਵੀ ਇਹ ਆਪੇ ਇੱਕ ਤਾਂ ਲੋਕਾਂ ਦਾ ਧਿਆਨ ਹਟਾਉਣ ਲਈ ਅਤੇ ਇੱਕ ਆਪਣੇ ਹੋਰ ਉਹਦੇ ਕਰਕੇ ਆਪ ਹੀ ਇੱਦਾਂ ਕਰੀ ਕਰੀ ਜਾਂਦੇ ਆ, ਪਰ ਜੇ FIR ਹੋ ਗਈ ਤਾਂ ਫਿਰ ਇਹਦਾ ਮਤਲਬ ਕੁਛ ਨਾ ਕੁਛ ਤਾਂ ਕਿਤੇ ਹੋਊਗਾ ਪ੍ਰੂਫ ਪ੍ਰਾਪਤ। ਮੈਂ ਕੁਛ ਨਾ ਕੁਛ ਤਾਂ ਹੋਊਗਾ ਜੀ, ਬਿਨਾਂ ਅੱਗ ਤੋਂ ਧੂੰਆਂ ਥੋੜ੍ਹਾ ਨਿਕਲਦਾ, ਕੁਛ ਨਾ ਕੁਛ ਚਮਕਦਾ। MLA ਦੀ ਪ੍ਰੈਸ ਕਾਨਫਰੰਸ ਚੱਲਦੀ ਸੀ, ਚੱਲਦੀ ਪ੍ਰੈਸ ਕਾਨਫਰੰਸ 'ਚ ਉਹਨੇ ਦਿਖਾਇਆ ਵੀ ਫੋਨ ਆਇਆ, ਇਹ ਨਹੀਂ ਦੱਸਦੇ ਵੀ ਆਇਆ ਕਿਹਦਾ। ਹਾਂ, ਬਹੁਤ ਜਿਹੜੇ ਬੰਦੇ ਉਹਨਾਂ ਕੋਲ ਕੁਛ ਇੱਕ ਬੰਦਾ ਆ, ਉਹਨਾਂ ਦੀ ਬਈ ਸਰਕਾਰ ਆ, ਜੋਰ ਆ ਇਸ ਵੇਲੇ ਉਹਨਾਂ ਦਾ। ਹਾਂਜੀ ਹਾਂਜੀ। ਅਤੇ ਅੱਛਾ, ਰਾਹੁਲ ਗਾਂਧੀ ਬਾਰੇ ਤੁਹਾਡਾ ਕੀ ਵਿਚਾਰ ਆ ਜੀ? ਰਾਹੁਲ ਗਾਂਧੀ ਵਿਚਾਰੇ ਦੀ ਬਣਾ ਹੀ ਉਹਨੂੰ ਪੱਪੂ ਦਿੱਤਾ, ਉਹਦਾ ਤਾਂ ਇਮੇਜ ਹੀ ਐਸੀ ਬਣਾ ਦਿੱਤੀ ਜਿੱਦਾਂ ਅਸੀਂ ਕੱਲ੍ਹ ਗੱਲਦੇ ਸੀ, ਛਵੀ ਇਹੋ ਜਿਹੀ ਬਣ ਗਈ। ਹਾਂਜੀ ਹਾਂਜੀ। ਅਤੇ ਪਹਿਲੇ ਬਸ ਉਹਦੀ ਜੀ, ਉਹਦਾ ਵਿਚਾਰੇ ਦਾ ਕੋਈ ਲੱਗਣੇ ਠੰਡਾ ਆ, ਕੰਮ ਤਾਂ ਚੰਗੇ ਕਰਦਾ ਆ, ਪਰ ਉਹਦੇ ਕੋਈ ਜਿੱਦਾਂ ਦੱਸ ਨਹੀਂ ਪੱਲੇ ਪੈਂਦਾ ਹਜੇ। ਹੁਣ ਤਾਂ ਵਿਚਾਰੇ ਨੇ ਛਾਲੇ ਛੂਲੇ ਵੀ ਕਰਾ ਲਿਆ ਪੈਰਾਂ 'ਚ ਤੁਰ ਤੁਰ ਕੇ, ਅਤੇ ਦੇਖੋ ਚਲੋ ਜੇ ਰੱਬ ਕਰੇ ਤਾਂ ਕੋਈ ਖੈਰ ਪੈ ਜੂਗੀ ਜੀ। ਪਰ ਇਹ ਹਜੇ ਜਿੰਨਾ ਚਿਰ ਇਹਨਾਂ ਕੋਲ ਮਸ਼ੀਨਾਂ ਉਨਾ ਚਿਰ ਤਾਂ ਨਹੀਂ ਪੈਰ ਲੱਗਣ ਦਿੰਦੇ ਇਹ। ਆਹੋ, ਫਿਰ ਪੰਜਾਬ 'ਚ ਹਜੇ ਵਰਤੀਆਂ ਨਹੀਂ ਹੋਣੀਆਂ। ਹਾਂਜੀ ਹਾਂਜੀ, ਪੰਜਾਬ 'ਚ ਬੜੀਆਂ ਵੋਟਾਂ ਲਈ ਵਰਤਣੀਆਂ, ਉਹ ਛੋਟੀਆਂ ਲਈ ਨਹੀਂ ਵਰਤਦੇ। ਠੀਕ ਹੈ ਜੀ, ਠੀਕ ਹੈ, ਚਲੋ। ਜਿਹੜੇ ਸੈਂਟਰ ਸਰਕਾਰ, ਬਾਕੀ ਜਿੱਦਾਂ ਹੁਣ ਇਹ ਵੀ ਇਹਨਾਂ ਨੂੰ ਵਹਿਮ ਹੈ ਜੱਗੀ, 53 ਸਾਲ ਰਾਜ ਕੀਤਾ ਔਰੰਗਜ਼ੇਬ ਨੇ, 53 ਸਾਲ, ਅਤੇ ਅਖੀਰ ਜਦੋਂ ਫਿਰ ਮਹਾਰਾਜ ਜਫਰਨਾਮਾ ਭੇਜਿਆ ਤਾਂ ਫਿਰ ਮੰਜੇ 'ਤੇ ਪਿਆ ਬਿਮਾਰ, ਅਤੇ ਉਹਦੀ ਲੜਕੀ ਕਹਿਣ ਲੱਗੀ, ਆਪਣੀਆਂ ਲੜਕੀਆਂ ਵੀ ਕੈਦ ਕਰ ਲਈਆਂ, ਪੁੱਤ ਵੀ ਮਰਾ ਲਿਆ, ਕਈ ਕੁਛ ਕੀਤਾ, ਭਰਾ ਵੀ ਮਾਰ ਲਿਆ, ਸਭ ਕੁਛ ਰਾਜ ਦੀ ਖਾਤਰ, ਅਤੇ ਫਿਰ ਮੰਜੇ 'ਤੇ ਪਿਆ, ਅਤੇ ਫਿਰ ਕਹਿੰਦਾ ਆਪਣੀ ਬੇਟੀ ਨੂੰ, ਪੁੱਤਰ ਮੈਂ ਬੜਾ ਦੁਖੀ ਆ, ਮੇਰੇ ਕੋਲ ਨਹੀਂ ਕੋਈ ਆਉਂਦਾ, ਉਹ ਨਹੀਂ ਆਉਂਦਾ। ਕਵਿੱਤਰੀ ਸੀਗੀ, ਉਹਨੇ ਫਿਰ ਉਹਨੂੰ ਸੁਣਾਇਆ, ਕਹਿੰਦੀ ਚੜ੍ਹਦੇ ਸੂਰਜ ਨੂੰ ਕਰਨ ਸਲਾਮ, ਲੋਕੀ ਡੁੱਬਦੇ ਨੂੰ ਅਲਵਿਦਾ ਕਹਿ ਦਿੰਦੇ, ਦੀਵਾ ਜਗੂ ਜਿੰਨਾ ਚਿਰ ਤੇਲ ਹੋਊ, ਬੁਝਦੇ ਨੂੰ ਫੂਕ ਮਾਰੇ ਕਹਿ ਦਿੰਦੇ, ਬੁਝਦੇ ਨੂੰ ਫੂਕ ਮਾਰੋ ਕਹਿ ਦਿੰਦੇ, ਨਿਕੰਮੇ ਬੰਦੇ ਦੇ ਨਹੀਂ ਕੋਈ ਕੋਲ ਖੜਦਾ, ਵਿਗਾੜੂ ਕੰਮ ਸਿਆਣੇ ਰਹਿ ਦਿੰਦੇ, ਬਹੁਤੀ ਕਾਹਲੀ ਵੀ ਬੰਦੇ ਨੂੰ ਮਾਰ ਦਿੰਦੀ, ਚੱਲੀਏ ਸਬਰ ਨਾਲ ਸਿਆਣੇ ਰਹਿ ਦਿੰਦੇ, ਬਹੁਤੇ ਤੱਤੇ ਤਵੇ ਤੇ ਰੋਟੀ ਮੱਟ ਜਾਂਦੀ, ਅੱਗ ਸਾਂਭਦੀ ਵਾਲੀ ਸਿਆਣੇ ਕਹਿ ਦਿੰਦੇ,
ਬਹੁਤਾ ਮਿੱਠਾ ਵੀ ਸਿਹਤ ਲਈ ਮਾੜਾ ਹੈ, ਬਹੁਤਾ ਕੌੜਾ ਵੀ ਸਿਆਣੇ ਸੱਚ ਕਹਿ ਦਿੰਦੇ। ਕੈਂਚੀ ਕੰਮ ਕਰਦੀ ਕੱਟਣ ਦਾ ਸੂਈ ਜੋੜੂ ਵੀ ਸਿਆਣੇ ਰਹਿ ਦਿੰਦੇ। ਦੁਖੀ ਹੋਇਆ ਬੰਦਾ ਅੱਕ ਚੱਬਦਾ ਏ, ਸੌਖ ਲਈ ਨੀ ਚੱਬਦਾ ਕਹਿ ਦਿੰਦੇ। ਹੱਥ ਦੇ ਨਾਲ ਦੁਨੀਆਂ ਹੱਸਦੀ ਆ, ਰੋਂਦੇ ਕੋਲ ਕੋਈ ਬਹਿਣਾ ਨੀ ਕਹਿ ਦਿੰਦੇ। ਦਿਲ ਦੁਨੀਆਂ ਨੂੰ ਜਿੱਤਣ ਲਈ ਕੁਝ ਕਰ ਪਖਰਾ, ਸਬਰੀ ਸੱਚੇ ਸਿਆਣੇ ਰਹਿ ਦਿੰਦੇ। ਸਾਡੇ ਨੂੰ ਬਾਪੂ ਜੀ ਵੀ ਬੈਠੇ ਕਹਿੰਦੇ, ਦਿਲ ਦੁਨੀਆਂ ਦਾ ਜਿੱਤਣ ਲਈ ਕੁਝ ਕਰ ਬਕਰਾ, ਸਬਰੀ ਸਿਆਣੇ ਨੀ ਰਹਿ ਦਿੰਦੇ। ਬਿਲਕੁਲ, ਬਹੁਤ ਮਿਹਰਬਾਨੀ ਜੀ, ਬਹੁਤ ਮਿਹਰਬਾਨੀ ਤੁਹਾਡੀ। ਨਾਲ ਨਾਲ ਬ੍ਰੇਕ ਲੈ ਲੈਂਦੇ ਜੀ, ਬ੍ਰੇਕ ਤੋਂ ਬਾਅਦ ਫਿਰ ਪ੍ਰੋਗਰਾਮ ਨੂੰ ਇਸ ਤਰ੍ਹਾਂ ਜਾਰੀ ਰੱਖਾਂਗੇ। ਥੋੜ੍ਹਾ ਸਮਾਂ ਹੋਰ ਬਚੂਗਾ, ਉਹਦੇ 'ਚ ਕਾਲਾਂ ਲਾਵਾਂਗੇ, ਦੇਖਦੇ ਰਹੋ ਜਸ ਪੰਜਾਬੀ। ਥੋੜ੍ਹਾ ਜਿਹਾ ਸਮਾਂ ਹੈਗਾ ਜੀ, ਆਪਾਂ ਜ਼ਰੂਰ ਕੋਸ਼ਿਸ਼ ਕਰਦੇ ਹਾਂ ਕਾਲਾਂ ਲੈਣ ਦੀ, ਅਤੇ ਨਾਲ ਦੀ ਨਾਲ ਹੋਰ ਗੱਲਬਾਤ ਮੁੱਕੇ ਵਧਾਉਂਦੇ। ਹੈਲੋ, ਸਤਿ ਸ਼੍ਰੀ ਅਕਾਲ ਜੀ, ਆਉਂਦੇ ਰਹੋ ਜੀ। ਕੁਆਲਿਟੀ ਗੈਸ, ਹੈਲੋ, ਸਤਿ ਸ਼੍ਰੀ ਅਕਾਲ ਜੀ, ਆਉਂਦੇ ਰਹੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਟੀਵੀ ਦੀ ਆਵਾਜ਼ ਘੱਟ ਕਰੋ ਜੀ, ਸਮਾਂ ਆਪਣੇ ਕੋਲ ਥੋੜ੍ਹਾ ਹੀ ਆ। ਹਾਂਜੀ ਹਾਂਜੀ, ਮੈਂ ਦੋ ਤਿੰਨ ਗੱਲਾਂ ਕਰਨੀਆਂ। ਇੱਕ ਤਾਂ ਤੁਸੀਂ ਕਿਹਾ ਕਿ ਆਮ ਆਦਮੀ ਪਾਰਟੀ ਆ ਜਿਹੜਾ ਲੋਟਸ ਤੋਂ ਚੱਲ ਰਿਹਾ ਹੈ, ਹਾਂਜੀ, ਲੋਟਸ ਦਾ ਜਿਹੜਾ ਪ੍ਰੋਗਰਾਮ ਆ, ਹਾਂਜੀ ਹਾਂਜੀ, ਲੋਟਸ ਐਕਸ਼ਨ ਜੋ ਵੀ ਲੁੱਟਣ ਦਾ ਹੀ ਕਹਿ ਸਕਦੇ, ਜਿਵੇਂ ਪਹਿਲਾਂ ਪਤੰਗ ਲੁੱਟਦੇ ਨੇ, ਲੋਟਸ ਨਹੀਂ ਲੁੱਟਣ। ਇਹਦਾ ਹੁਣ ਦੇਖੋ, ਜਿੰਨਾ ਮਰਜ਼ੀ ਚਾਹੇ ਪੰਜਾਬ ਸੀ ਦੇ ਬੰਦੇ ਬੈਠੇ ਨਾ, ਮਨਜੀਤ ਸਰ ਦੇ ਬੈਠੇ ਆ, ਹੋਰ ਬੈਠੇ ਆ, ਅਕਾਲੀ, ਇਹਨੇ ਤਾਂ ਰੋਣਾ ਹੀ ਰੋਣਾ। ਹਾਂਜੀ, ਇਹ ਕਹਿੰਦੇ ਵੀ ਦਵਾ ਦਾ ਬਾਹਰ ਲਿਆਓ ਤਾਂ ਜੋ ਆਮ ਆਦਮੀ ਪਾਰਟੀ ਕਿਸੇ ਪ੍ਰੋਬਲਮ ਚ ਆਵੇ, ਪ੍ਰੋਬਲਮ ਚ ਆਵੇ ਤਾਂ ਕਿ ਗਾਂ ਇਹਨਾਂ ਚੋਂ ਕਿਸੇ ਦਾ ਸੂਤ ਲੱਗੇ, ਗਾਂ ਜਿਹੜੇ ਉਹੀ ਜਿਹੜੇ ਠੱਗ ਸੀ ਨਾ, ਲੁਟੇਰੇ ਸੀ, ਉਹ ਆ ਸਕਣ ਇੱਥੇ। ਕਿਉਂਕਿ ਇਹੀ ਡਰ ਆ ਨਾ ਜੀ, ਵੀ ਜੇ ਕੰਮ ਕੁੰਮ ਕਰ ਗਏ ਤੇ ਲੋਕਾਂ ਨੇ ਬੂਟਾ ਫੇਰ ਪਾਣੀ ਆ, ਤੇ ਜੇ ਉਹ ਕੰਮ ਕਰਨ ਦੀ ਕੋਸ਼ਿਸ਼ ਲੱਗੇ ਹੋਏ ਪੂਰਾ। ਹਾਂ ਠੀਕ ਹੈ ਜੀ, ਤੇ ਉਹ ਅਲਝਾਉ ਕੇ ਅਲਝਾਉਣ ਦੀ ਕੋਸ਼ਿਸ਼ ਕਰ ਰਹੇ ਆ ਜੀ। ਤੇ ਨੰਬਰ 2 ਤੇ ਤੁਸੀਂ ਕਿਹਾ ਵੀ ਰਾਹੁਲ ਗਾਂਧੀ, ਹਾਂਜੀ, ਦੇਖੋ ਇੱਕ ਤੁਸੀਂ ਉਦਾਹਰਨ, ਬਹੁਤ ਟਾਈਮ ਨਹੀਂ ਲੈਣਾ ਤੁਹਾਡਾ। ਹਾਂਜੀ, ਰਾਹੁਲ ਗਾਂਧੀ ਗਿਆ, ਉਹਦਾ ਕਾਰਨ ਜੀ, ਇੰਦਰਾ ਗਾਂਧੀ ਨੇ ਜਿਹੜਾ ਹਰਿਮੰਦਰ ਸਾਹਿਬ ਤੇ ਹਮਲਾ ਕੀਤਾ ਸੀ ਨਾ, ਇਹ ਪਰਿਵਾਰ ਅੱਜ ਵੀ ਗਿਆ ਤੇ ਕੱਲ ਵੀ ਗਿਆ, ਜਿਨ੍ਹਾਂ ਨੇ ਇਹ ਕੁਕਰਮ ਕੀਤੇ ਆ ਨਾ ਜੀ, ਬਾਦਲ ਵੀ ਗਿਆ, ਬੇਅੰਤਾ ਵੀ ਗਿਆ, ਬਰਨਾਲਾ ਵੀ ਗਿਆ, ਤੇ ਇਹ ਜਿੰਨੇ ਲੋਕ ਸੀ, ਇਹ ਇਹਨਾਂ ਦਾ ਤੁਖਮ ਵੀ ਨਹੀਂ ਰਹਿਣਾ। ਹੋਰ ਵੀ ਛੱਡੋ ਗੱਲਾਂ, ਜੇ ਧਰਮ ਚ ਵਿਸ਼ਵਾਸ ਰੱਖਦੇ ਨਾ, ਤੁਹਾਨੂੰ ਲੱਭਣੇ ਹੀ ਨੀ ਗੇ, ਬਿਲਕੁਲ ਜੀ, ਬਾਦਲ ਹੋਣਾ ਵੀ ਲੱਭਣਾ, ਕਿਸੇ ਨੀ ਲੱਭਣਾ, ਬਿਲਕੁਲ ਜੀ, ਬਹੁਤ ਮਿਹਰਬਾਨੀ। ਤੀਜੀ ਗੱਲ ਸੀ, ਦੇਖੋ ਹਾਂਜੀ, ਤੀਜੀ ਗੱਲ ਇਹ ਆ ਕਿ ਜਿਹੜੇ ਆਪਾਂ ਹੁਣ ਉਹ ਇਹ ਜਿਹੜਾ ਜਿਹੜੀ ਜਿਹੜੇ ਕੰਮ ਕਰਨ ਦੀ ਕੋਸ਼ਿਸ਼ ਕਰ ਰਹੇ ਨਾ ਜੀ ਆਮ ਆਦਮੀ ਪਾਰਟੀ ਜੀ, ਉਹਦੀ ਜੈਲਸ ਚੋਂ ਸਾਰਾ ਕੁਝ ਨਿਕਲ ਰਿਹਾ, ਇਹਨਾਂ ਨੂੰ ਕੁਛ ਲੱਭਦਾ ਨੀ ਗਾ, ਬਿਲਕੁਲ ਜੀ, ਸਭ ਨੂੰ ਪਤਾ ਲੱਗ ਗਿਆ ਕਿ ਇਹਨਾਂ ਨੇ ਜੋ ਕੁਛ ਦਿੱਲੀ ਕੀਤਾ, ਬਿਲਕੁਲ ਹਾਂਜੀ, ਕੋਈ ਸਫਲਤਾ ਨੀ ਹੋਈ, ਹੁਣ ਹੋਰ ਸਟੇਟਾਂ ਚ ਕੀਤਾ, ਕਈਆਂ ਸਫਲਤਾ ਹੋ ਗਈ, ਇਹਨਾਂ ਨੂੰ ਪਤਾ ਹੈ ਕਿ ਆਲਰੇਡੀ ਦੇ ਹੈਵ ਡਨ ਦਿਸ, ਇਹਨਾਂ ਨੇ ਆਲਰੇਡੀ ਕਰ ਚੁੱਕੇ ਆ, ਹਰ ਇੱਕ ਨੂੰ ਪਤਾ। ਹੁਣ ਕੁਐਸਚਨ ਕੀ ਹੈ, ਇਹਦੇ ਚ ਕੀ ਦੱਸਣ ਦੀ ਲੋੜ ਹੈ ਵੀ ਇਹ ਲੋਟਸ ਜਿਹੜੇ ਪ੍ਰੋਗਰਾਮ ਕਰਦੇ ਆ ਨਹੀਂ ਕਰਦੇ, ਕਰ ਕੀਤਾ ਸੀ, ਥਾਂ ਕਈ ਸੀ ਕਰ ਰਹੇ, ਉਹਨਾਂ ਦੀ ਕੋਸ਼ਿਸ਼ ਹਰ ਥਾਂ ਜਾਰੀ ਹੈ, ਬਿਲਕੁਲ ਜੀ, ਬਿਲਕੁਲ, ਬਹੁਤ ਮਿਹਰਬਾਨੀ, ਸਿਰਫ ਐਵੇਂ ਨਾ ਲੋਕਾਂ ਨੂੰ ਸਮਝ ਲੈਣੀ ਚਾਹੀਦੀ ਗੱਲ ਵੀ ਇਹ ਸਾਰੇ ਲੁਟੇਰੇ ਜੀ, ਪਰ ਲੋਕ ਇਹਨਾਂ ਨੂੰ ਵਿਸ਼ਵਾਸ ਹੀ ਨਹੀਂ ਕਰਦੇ ਜੀ, ਬਿਲਕੁਲ, ਚੋਣਾਂ ਦੇ ਵਿੱਚ ਨਾ, ਤੇ ਭਾਜਪਾ ਜਿਹੜੀ ਪਾਰਟੀ ਆ ਨਾ ਜੀ, ਇਹ ਬੜੇ ਅਮੀਰ ਤੇ ਸਰਮਾਏਦਾਰਾਂ ਦੀ ਪਾਰਟੀ, ਇਹਨਾਂ ਕੋਲ ਪੈਸਾ ਬਹੁਤ ਆ ਜੀ। ਮੈਨੂੰ ਹਰਪਾਲ ਸਿੰਘ ਚੀਮਾ ਦੀ ਗੱਲ ਵਿਚ ਸੱਚਾਈ ਲੱਗਦੀ ਆ, ਕਿਉਂਕਿ ਉਹਦੇ ਕਾਰਨ ਇਹ ਨੇ, ਕਰਨਾਟਕ ਦੇ ਵਿੱਚ ਪਹਿਲਾਂ ਕਾਂਗਰਸ ਦੀ ਹਕੂਮਤ ਹੁੰਦੀ ਸੀ, ਉਹ ਇਹਨਾਂ ਨੇ ਤੋੜੀ, ਮਹਾਰਾਸ਼ਟਰ ਦੇ ਕੀਤਾ, ਫਿਰ ਇਹਨਾਂ ਨੇ ਆਪਣੇ ਮੱਧ ਪ੍ਰਦੇਸ਼ ਵਿੱਚ ਕਾਂਗਰਸ ਦੀ ਹਕੂਮਤ ਸੀ ਉਹ ਤੋੜੀ, ਅੱਛਾ, ਮਹਾਰਾਸ਼ਟਰ ਦੇ ਵਿੱਚ ਸ਼ਿਵ ਸੈਨਾ ਤੇ ਕਾਂਗਰਸ ਦੀ ਹਕੂਮਤ ਹੁੰਦੀ ਸੀ ਉਹ ਇਹਨਾਂ ਨੇ ਤੋੜੀ, ਜਿੱਥੇ ਕਿਤੇ ਭਾਜਪਾ ਦੀਆਂ ਸਰਕਾਰਾਂ ਨਹੀਂ ਉੱਥੇ ਇਹ ਪੂਰਾ ਜ਼ੋਰ ਲਾਉਂਦਿਆਂ ਉਹਨਾਂ ਸਰਕਾਰਾਂ ਨੂੰ ਖਤਮ ਕਰ ਲਈ। ਪੱਛਮੀ ਬੰਗਾਲ ਦੇ ਵਿੱਚ ਮਮਤਾ ਬੈਨਰਜੀ ਦੇ ਪਿੱਛੇ ਪਏ ਹੋਏ ਨੇ, ਹਾਂਜੀ, ਉੱਥੇ ਵੀ ਬੜੀ ਗੜਬੜ ਕਰਾਉਣ ਦੀ ਕੋਸ਼ਿਸ਼ ਕਰਦੇ ਆ। ਇਸੇ ਤਰ੍ਹਾਂ ਰਾਜਸਥਾਨ ਦੇ ਵਿੱਚ ਵੀ ਕੋਸ਼ਿਸ਼ ਕੀਤੀ ਸੀ ਅਸ਼ੋਕ ਗਹਿਲੋਤ ਦੀ ਕਾਂਗਰਸੀ ਹਕੂਮਤ ਨੂੰ ਤੋੜਨ ਦੀ, ਪਰ ਕਾਮਯਾਬ ਨਹੀਂ ਹੋਏ। ਤੇ ਇਹ ਜਿਹੜੀ ਪਾਰਟੀ ਆ
तीन तरीके इन्हां कोल, एक तां पैसिआं दे नाल पहिलां खरीद लो बंदिआं नूं, जे पैसिआं नाल नहीं खरीदे जांदे तां उहनां ते ईडी पिछे पा दो, फिर ईडी ते फिर सीबीआई पिछे पा दो। ਹਾਂਜੀ ਇਹ ਡੈਮੋਕ੍ਰੇਸੀ ਦੇ ਵਿੱਚ ਨਹੀਂ ਇਹ ਪਾਰਟੀ ਯਕੀਨ ਕਰਦੀ, ਇਹ ਚਾਹੁੰਦੀ ਆ ਸਾਡਾ ਹੀ ਰਾਜ ਹੋਵੇ, ਸਾਡੀ ਡਿਕਟੇਟਰਸ਼ਿਪ ਹੋਵੇ। ਹਾਂਜੀ ਹੁਣ ਤੁਸੀਂ ਰਾਹੁਲ ਗਾਂਧੀ ਦੀ ਗੱਲ ਕੀਤੀ ਆ, ਤੁਹਾਨੂੰ ਯਾਦ ਹੋਣਾ ਐਲ ਕੇ ਅਡਵਾਨੀ ਨੇ ਰੱਥ ਯਾਤਰਾ ਕੀਤੀ ਸੀ। ਹਾਂਜੀ ਉਹ ਕਾਮਯਾਬ ਨਹੀਂ ਸੀ ਹੋਏ। ਇਹ ਜਿੰਨਾ ਚਿਰ ਤੱਕ ਇਹ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਕੇ ਅੱਗੇ ਨੂੰ ਜਿਹੜੀਆਂ ਵੀ ਭਾਜਪਾ ਦੇ ਆਪੋਜੀਸ਼ਨ ਪਾਰਟੀਆਂ ਨੇ, ਮਮਤਾ ਬੈਨਰਜੀ ਆ ਜਾਂ ਆਪਣੇ ਬਿਹਾਰ ਦੇ ਨਿਤੀਸ਼ ਕੁਮਾਰ ਨੇ ਜਾਂ ਇਹ ਰਾਹੁਲ ਗਾਂਧੀ ਜਾਂ ਕੇਜਰੀਵਾਲ, ਇਕੱਠੇ ਹੋ ਕੇ ਆਪਣਾ ਇੱਕ ਲੀਡਰ ਨਹੀਂ ਚੁਣਦੇ, ਉਹਨਾਂ ਚਿਰ ਤੱਕ ਇਹ ਭਾਜਪਾ ਨੂੰ ਨਹੀਂ ਹਰਾ ਸਕਦੇ। ਪਰ ਇਹ ਜੇ ਇਹਨਾਂ ਦਾ ਇਕੱਠੇ ਹੋਣਾ ਹੀ ਬਹੁਤ ਮੁਸ਼ਕਿਲ ਆ, ਜੇ ਇਕੱਠੇ ਹੋ ਜਾਣ ਤਾਂ, ਜੇ ਇਕੱਠੇ ਨਾ ਹੋਏ ਫਿਰ ਮੁਸ਼ਕਿਲ ਆ, ਬਹੁਤ ਮੁਸ਼ਕਿਲ ਆ ਜੀ। ਬਹੁਤ ਮਿਹਰਬਾਨੀ, ਹਾਂਜੀ ਓਕੇ ਜੀ, ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ। ਵੈਸੇ ਸੋਚਣ ਵਾਲੀ ਗੱਲ ਇਹ ਆ ਵੀ ਭਾਰਤ ਟੁੱਟਿਆ ਕਿੱਥੋਂ, ਜਿਹੜਾ ਜੋੜਨ ਤੁਰ ਪਏ ਨੇ ਫੈਵੀਕੋਲ ਨਾਲ ਲੈ ਕੇ, ਭਾਰਤ ਤਾਂ ਪਹਿਲਾਂ ਹੀ ਜੁੜਿਆ ਹੋਇਆ ਸਾਰਾ, ਆਪਣਾ ਆਧਾਰ ਕਰਦੇ ਫਿਰਦੇ ਨੇ। ਇੱਕ ਮੈਂ ਅਨਾਊਂਸਮੈਂਟ ਕਰਨੀ ਚਾਹੁੰਦਾ ਜਾਣ ਤੋਂ ਪਹਿਲਾਂ ਜ਼ਰੂਰ, ਇੱਕ ਪਿੱਛੇ ਜੇ ਅਸੀਂ ਦਿਖਾਏ ਸੀ ਵੀਡੀਓ ਵੀ ਅਤੇ ਨਾਲ ਕਾਫੀ ਕੁਛ ਦਿਖਾਇਆ ਸੀਗਾ, ਮੇਰੇ ਖਿਆਲ ਡੇਢ ਸਾਲ ਪਹਿਲਾਂ ਦੀ ਗੱਲ ਹੈ ਜਾਂ ਸਵਾ ਕੁ ਸਾਲ ਪਹਿਲਾਂ ਦੀ ਗੱਲ ਹੈ, ਕਿ ਇੱਕ ਕਾਲਜ ਮਰਸਡ ਕਾਲਜ ਵਿੱਚ ਪੰਜਾਬੀਆਂ ਵਾਸਤੇ ਮਾਣ ਦੀ ਗੱਲ ਸੀ, ਮਰਸਡ ਕਾਲਜ ਕੈਲੀਫੋਰਨੀਆ 'ਚ ਪੈਂਦਾ, ਬਾਹਰ ਰਹਿੰਦੇ ਦਰਸ਼ਕਾਂ ਨੂੰ ਦੱਸ ਦੇਵਾਂ, ਉਹਦੇ ਵਿੱਚ ਇੱਕ ਸਾਡੇ ਪੰਜਾਬੀ ਬਿਜ਼ਨਸਮੈਨ ਨੇ, ਇੱਥੇ ਪਿਸ਼ਤਾ ਦੇ ਕਿੰਗ ਜਾਣੇ ਜਾਂਦੇ ਨੇ, 80% ਜਿਹੜੇ ਹੈਗੇ ਨੇ ਪਿਸ਼ਤਾ ਜਿਹੜਾ ਅਮੈਰੀਕਾ 'ਚ ਬਲਕਿ ਪੂਰੀ ਦੁਨੀਆ 'ਚ ਉਹਨਾਂ ਦਾ ਕਹਿੰਦੇ ਜਾਂਦਾ, ਅਤੇ ਉਹਨਾਂ ਨੇ ਵੈਸੇ ਵੀ ਬਹੁਤ ਚੰਗੇ ਕੰਮ ਕਰਦੇ ਰਹਿੰਦੇ ਨੇ, ਕਮਿਊਨਿਟੀ ਵਾਸਤੇ ਵੀ ਕਰਦੇ ਰਹਿੰਦੇ ਨੇ, ਅਤੇ ਉਹਨਾਂ ਨੇ ਪੜ੍ਹਾਈ ਵਾਸਤੇ ਖਾਸ ਤੌਰ 'ਤੇ ਮਰਸਡ ਕਾਲਜ ਨੂੰ $5,50,000 ਜਿਹੜਾ ਉਹ ਦਿੱਤਾ ਸੀਗਾ, ਅਤੇ ਉਹਨਾਂ ਨੇ ਉਦੋਂ ਜਦੋਂ ਬਿਲਡਿੰਗ ਸ਼ੁਰੂ ਕੀਤੀ ਸੀ ਉਦੋਂ ਦਿਖਾਈ ਸੀ, ਅਸੀਂ ਗਰਾਊਂਡ ਬ੍ਰੇਕਿੰਗ ਦੀ ਦਿਖਾਈ ਸੀ, ਅਤੇ ਉਦੋਂ ਬਾਅਦ 15 ਅਗਸਤ ਦਾ ਉਹਨਾਂ ਨੇ ਟਾਈਮ ਦਿੱਤਾ ਸੀ ਬਿਲਡਿੰਗ 15 ਅਗਸਤ ਤੱਕ ਤਿਆਰ ਹੋ ਜਾਵੇਗੀ, ਅਤੇ 15 ਅਗਸਤ ਨੂੰ ਬਿਲਡਿੰਗ ਤਿਆਰ ਹੋ ਗਈ ਸੀ। ਉਸ ਬਿਲਡਿੰਗ ਦਾ ਰੀਬਨ ਕਟਿੰਗ ਸੈਰਾਮਨੀ ਜਿਹੜੀ ਹੈਗੀ ਆ ਜੀ ਕੱਲ੍ਹ ਨੂੰ, ਅਸੀਂ ਕਹਿ ਸਕਦੇ ਉਦਘਾਟਨ ਜਿਹੜਾ ਕੱਲ੍ਹ ਨੂੰ, ਜਾਣੀ ਕਿ 15 ਸਤੰਬਰ ਕੱਲ੍ਹ ਨੂੰ ਦੁਪਹਿਰੇ 12 ਵਜੇ ਮਰਸਡ ਕਾਲਜ ਦੇ ਵਿੱਚ, ਰਾਜ ਕਾਲੋਂ ਐਗਰੀਕਲਚਰ ਐਂਡ ਇੰਡਸਟਰੀਅਲ ਟੈਕਨੋਲੋਜੀ ਕੰਪਲੈਕਸ ਜਿਹੜਾ ਬਣਿਆ ਉੱਥੇ ਉਹਦਾ ਉਦਘਾਟਨ ਜਿਹੜਾ ਕੱਲ੍ਹ ਨੂੰ ਕੀਤਾ ਜਾਣਾ, ਕੋਈ ਸਾਡੇ ਦਰਸ਼ਕ ਪਹੁੰਚਣਾ ਚਾਹੁਣ ਪਹੁੰਚ ਸਕਦੇ ਨੇ, ਮਰਸਡ ਕਾਲਜ 'ਚ ਪਾਓਗੇ ਅਤੇ ਨਾਲ ਦੀ ਨਾਲ ਸਾਰੀ ਡਿਟੇਲ ਸਾਹਮਣੇ ਆ ਜਾਏਗੀ, ਅਤੇ ਉੱਥੇ ਪਹੁੰਚ ਕੇ ਇਹ ਬਿਲਡਿੰਗ ਦਾ ਤੁਸੀਂ ਕਿਤੇ ਵੀ ਆ ਬਿਲਡਿੰਗ ਦਾ ਪੁੱਛੋਗੇ ਰਾਜ ਕਾਲੋਂ ਦੀ ਤਾਂ ਉੱਥੇ ਤੁਸੀਂ ਉੱਥੇ ਪਹੁੰਚ ਸਕਦੇ ਹੋ, ਜੇ ਪਹੁੰਚਣਾ ਚਾਹੁਣ ਸਾਡੇ ਦਰਸ਼ਕ ਜ਼ਰੂਰ ਪਹੁੰਚਣ। ਉਮੀਦ ਕਰਦਾ ਜੀ ਤੁਹਾਨੂੰ ਪ੍ਰੋਗਰਾਮ ਠੀਕ ਲੱਗਿਆ ਹੋਣਾ, ਕਿਸੇ ਵੀ ਗੱਲਬਾਤ ਲਈ ਈਮੇਲ ਕਰ ਸਕਦੇ ਹੋ jaggi@justbroadcasting.com ਜਾਂ ਫਿਰ info@justbroadcasting.com, ਫੇਸਬੁੱਕ ਟਵਿੱਟਰ ਤੋਂ ਇਲਾਵਾ ਵਟਸਐਪ ਨੰਬਰ ਮੇਰਾ ਸੈੱਲ ਨੰਬਰ 2900453062 ਕਿਤੇ ਵੀ ਸੰਪਰਕ ਕਰ ਸਕਦੇ ਹੋ। ਹੀਰ ਦੇਵ ਸਾਹਿਬ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਖੁਸ਼ ਰਹੋ, ਖੁਸ਼ ਰੱਖੋ, ਰੱਬ ਰਾਖਾ, ਜੀਵੇ ਪੰਜਾਬ, ਜੀਵੇ ਪੰਜਾਬੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।